ਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਤਿਯੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ ਤ੍ਰੇਤ ਤੈ ਮਾਣਿਓ ਰਾਮ ਰਘੁਵੰਸ ਕਵਾਇਓ ਦੋਪੁਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰ ਥਕਿਓ ਉਗਰ ਸੈਨ ਕੋ ਰਾਜ ਅਪੈ ਭਗਤ ਜਨ ਦਿਓ ਕਲ ਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਵਾਇਓ ਸ੍ਰੀ ਗੁਰੂ ਰਾਜ ਅਬ ਚਲੇ ਅਟਲ ਸ੍ਰੀ ਗੁਰੂ ਰਾਜ ਅਬ ਚਲ ਅਟਲ ਪਾਦ ਪੁਰਖ ਫਰਮਾਇ ਤੁਧਿਆ ਗਏ ਅਰਦਾਸ ਮਾਰੀ ਜੀਉ ਪਿੰਡ ਸਭ ਤੇਰਾ ਕੋ ਨਾਨਕ ਸਭ ਤੇ ਵਡਿਆਈ ਕੋਈ ਨਾ ਜਾਣੇ ਮੇਰੇ ਕੋ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਜਾਣੇ ਜਪ ਮਨ ਮੇਰੇ ਸਦਾ ਸਤ Thank you.
ਸਤਿਕਾਰ ਸਤਸੰਗ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਹੋ ਸਮੂਹ ਮਾਈ ਭਾਈ ਜਾਗਤ ਜੋਤ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਬੈਠ ਕੇ ਗੁਰੂ ਦੀ ਗੱਲ, ਗੁਰੂ ਦੀ ਬਾਣੀ, ਗੁਰੂ ਦੀ ਮਤ ਤੇ ਗੁਰੂ ਦਾ ਇਤਿਹਾਸ ਸਰਵਣ ਕਰ ਰਹੇ। ਜਿੰਨਾ ਸਮਾਂ ਹੋਰ ਸਤਿਗੁਰਾਂ ਦੀ ਬਖਸ਼ਿਸ਼ ਹੈ, ਗੁਰ ਸ਼ਬਦ ਦੀ ਦਾਤ ਸਾਨੂੰ ਬਖਸ਼ਦੇ ਹਨ, ਪਵਿੱਤਰ ਚਰਨਾਂ ਦੀ ਛੋਹ ਸਾਨੂੰ ਬਖਸ਼ਦੇ ਹਨ, ਸਾਰੇ ਮਾਈ ਭਾਈ ਆਦਰ ਸਤਿਕਾਰ ਸ਼ਰਧਾ ਭਾਵਨਾ ਨਾਲ ਬੈਠ ਕੇ ਤੇ ਬਾਰ ਬਾਰ ਤੁਹਾਨੂੰ ਬੇਨਤੀ ਕਰੀ ਦੀ ਹੈ ਕਿ ਸਾਰੀ ਸੰਗਤ ਬੋਲਿਆ ਕਰੋ, ਰਸਨਾ ਪਵਿੱਤਰ ਕਰਿਆ ਕਰੋ। ਇਸ ਅਵਸਥਾ ਵਿੱਚ ਆਈਏ ਕਿ ਇੱਕ ਇੱਕ ਪਲ ਸਤਿਗੁਰ ਸਾਡਾ ਆਪਣੇ ਚਰਨਾਂ ਵਿੱਚ ਕਬੂਲ ਕਰਨ ਸਫਲ ਹੋ ਜਾਵੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਧੂਮ ਧਾਮ ਨਾਲ ਸੰਗਤਾਂ ਭਾਉ ਭਗਤ ਗੁਰਪੁਰਬ ਕਰ ਨਾਮ ਦਾਨ ਇਸ਼ਨਾਨ ਦਰੜਾਇਆ। ਸਾਰੀ ਦੁਨੀਆਂ ਵਿੱਚ ਜਿੱਥੇ ਨਾਨਕ ਨਾਮ ਲੈਵਾ ਸਿੱਖ ਬੈਠਾ, ਸਤਿਗੁਰ ਪਾਤਸ਼ਾਹ ਦੇ ਆਗਮਨ ਦਿਹਾੜੇ ਦੀਆਂ, ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਮਨਾ ਰਹੇ ਨੇ। ਬਿਹਾਰ ਦੇ ਸੂਬੇ ਵਿੱਚ ਪਾਟਲੀ ਪੁੱਤਰ ਕਿਸੇ ਸਮੇਂ ਹਿੰਦੁਸਤਾਨ ਦੀ ਰਾਜਧਾਨੀ, ਜਿੱਥੇ ਅਸ਼ੋਕ ਮਹਾਰਾਜ ਨੇ ਬੈਠ ਕੇ ਰਾਜ ਕੀਤਾ, ਉਸ ਪਾਟਲੀ ਪੁੱਤਰ ਸ਼ਹਿਰ ਦਾ ਨਾਮ ਅੱਜ ਪਟਨਾ ਸਾਹਿਬ ਹੈ। ਇਹ ਪਟਨਾ ਹੀ ਸੀ ਜਿਹਦਾ ਨਾਮ ਪਾਟਲੀ ਪੁੱਤਰ ਹੈ। ਇਹਦੇ ਪੰਜ ਨਾਂ ਹੋਰ ਵੀ ਹਨ ਇਤਿਹਾਸ ਵਿੱਚ, ਪਰ ਬਹੁਤਾ ਪ੍ਰਸਿੱਧ ਨਾਮ ਹੈ ਪਾਟਲੀ ਪੁੱਤਰ। ਨੌ ਗੁਰੂਆਂ ਦੇ ਅਵਤਾਰ ਪੰਜਾਬ ਵਿੱਚ ਨੇ। ਇਹ ਜੁੜੀ ਗੱਲ ਹੈ ਕਿ ਪਾਕਿਸਤਾਨ ਬਣਨ ਤੋਂ ਪੰਜਾਬ ਵੰਡਿਆ ਗਿਆ। ਸਤਿਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਸ੍ਰੀ ਨਨਕਾਣਾ ਸਾਹਿਬ ਵਿੱਚ, ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ ਮਹਾਰਾਜ ਬਾਸਰ ਕੇ ਤੇ ਸਾਧ ਸੰਗਤ ਮੱਤੇ ਦੀ ਸਰਾਂ ਜਿੱਥੇ ਆਪ ਦਰਸ਼ਨ ਕਰਦੇ ਹੋ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਅਵਤਾਰ ਚੂਨਾ ਮੰਡੀ ਲਾਹੌਰ ਸ਼ਹਿਰ ਵਿੱਚ, ਪੰਚਮ ਪਾਤਸ਼ਾਹ ਜੀ ਦਾ ਅਵਤਾਰ ਸ੍ਰੀ ਗੋਇੰਦਵਾਲ ਸਾਹਿਬ, ਛੇਵੇਂ ਪਾਤਸ਼ਾਹ ਦਾ ਅਵਤਾਰ ਬਡਾਲੀ ਪਿੰਡ ਵਿੱਚ, ਸੱਤਵੇਂ ਅੱਠਵੇਂ ਪਾਤਸ਼ਾਹ ਕੀਰਤਪੁਰ ਸਾਹਿਬ, ਨੌਵੇਂ ਪਾਤਸ਼ਾਹ ਗੁਰਸਿੱਖ ਪਿਆਰੇ ਸ੍ਰੀ ਅੰਮ੍ਰਿਤਸਰ ਸਾਹਿਬ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਪੰਜਾਬ ਦੀ ਧਰਤੀ ਤੋਂ 1200 ਮੀਲ ਦੂਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕਿਉਂ ਅਵਤਾਰ ਧਾਰਨ ਕਰਨਾ? ਸਤਿਗੁਰ ਨਾਨਕ ਦੇਵ ਮਹਾਰਾਜ ਚੜਿਆ ਸੋਧਣ ਧਰਤ ਲੁਕਾਈ। ਧਰਤ ਲੁਕਾਈ ਦਾ ਭਾਵ ਹੈ ਇਨ ਸਾਰੇ ਸੰਸਾਰ ਨੂੰ ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਮੈਂ ਸਿਰਫ ਇੱਕੋ ਜ਼ਿਕਰ ਕਰਦਾ ਹੈ ਕਿ ਸੈਕਟਰੀ ਸਾਹਿਬ ਜੋ ਬੋਲੇ ਹੈ ਬਿਲਕੁਲ ਬੋਲਣਾ ਚਾਹੀਦਾ ਸੀ। ਜੇ ਅਸੀਂ ਗਲਤੀ ਨੂੰ ਛੁਪਾਵਾਂਗੇ ਉਹ ਗਲਤੀ ਦੇ ਬੂਟੇ ਬਣਨਗੇ, ਉਹਨੂੰ ਫਲ ਲੱਗਣਗੇ। ਜਿਹੜੇ ਕੌੜੇ ਸਾਤੋਂ ਖਾ ਨਹੀਂ ਹੋਣੇ ਅੱਜ ਕੇ ਆਖੋ ਸਕਣਾ, ਫਿਰ ਉਹਨਾਂ ਫਲਾਂ ਨੂੰ ਖਾਂਦੇ ਹਾਂ ਅਸੀਂ ਦੁਖੀ ਹੋਏ ਤਾਂ ਹੋਵਾਂਗੇ ਵੀ, ਖਾਣਾ ਪੈਣਾ। ਜਿਹਦਾ ਅਵਤਾਰ ਮਨਾ ਰਹੇ ਹਾਂ ਉਹ ਤੇ ਸਾਫ ਕਹਿ ਰਿਹਾ ਦੇਵਰਾ ਓ ਮਸੀਤ ਸੋਈ, ਉਹ ਤੇ ਕਹਿ ਰਿਹਾ ਮਾਨਸ ਕੀ ਜਾਤ ਸਭ ਇੱਕ ਪਹਿਚਾਨ। ਗੁਰਸਿੱਖ ਪਿਆਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੁਰੇ ਸਿੱਖਾਂ ਨੂੰ ਤਾਰਨ ਵਾਸਤੇ, ਸਿੱਖਾਂ ਨੂੰ ਗਿਆਨ ਦੇਣ ਵਾਸਤੇ। ਸਿੱਖ ਤਾਂ ਉਦੋਂ ਆਈ ਨਹੀਂ ਸੀ ਜਦੋਂ ਗੁਰੂ ਨਾਨਕ ਦੇਵ ਨੇ ਉਦਾਸੀ ਸ਼ੁਰੂ ਕੀਤੀ। ਮੈਨੂੰ ਦੱਸੋ ਕਿਹੜਾ ਸਿੱਖ ਸੀ? ਆ ਮਲਸੀਆਂ ਦਾ ਇੱਕ ਸਿੱਖ ਸੀ ਭਾਈ ਭਗੀਰਥ। ਬਾਬੇ ਨਾਨਕ ਦਾ ਪਹਿਲਾ ਸਿੱਖ ਜੇ ਦੁਨੀਆਂ ਵਿੱਚ ਕੋਈ ਬਣਿਆ ਨਾ, ਆ ਮਲਸੀਆਂ ਦਾ ਸੀ, ਦੇਵੀ ਦਾ ਪੁਜਾਰੀ ਭਾਈ ਭਗੀਰਥ।
ਇਸ ਭਾਈ ਭਗੀਰਥ ਨੂੰ ਭੇਜਿਆ, ਭਾਈ ਮਰਦਾਨੇ ਦੀ ਕੁੜੀ ਦਾ ਵਿਆਹ ਆ ਗਿਆ ਲਾਹੌਰ ਸ਼ਹਿਰ ਵਿਚ ਸਮਾਨ ਲੈਣ, ਕਿ ਮਰਦਾਨੇ ਦੀ ਲੜਕੀ ਦੀ ਸ਼ਾਦੀ ਹੈ, ਜਾਂ ਲਾਹੌਰ ਤੋਂ ਚੰਗੀਆਂ ਚੰਗੀਆਂ ਵਸਤਾਂ ਲਿਆ, ਗੁਰੂ ਕਾ ਕੀਰਤਨੀ ਹੈ, ਇਹਦੀ ਲੜਕੀ ਦੀ ਸ਼ਾਦੀ ਅਸੀਂ ਕਰਨੀ ਹੈ ਸਾਰਾ ਖਰਚ ਦੇ ਕੇ, ਤੇ ਨਾਲ ਆਖਿਆ ਇੱਕ ਸਭ ਤੋਂ ਸੋਹਣਾ ਚੂੜਾ ਬਣਾ ਕੇ ਲੈ, ਉਦੋਂ ਬੱਚੀਆਂ ਚੂੜੇ ਪਾਉਂਦੀਆਂ ਹੁੰਦੀਆਂ ਸੀ, ਨਾ ਇੱਕ ਵਚਨ ਕਹਿ ਦਿੱਤਾ ਵੀ ਮਰਦਾਨਿਆਂ ਲਾਹੌਰ ਵਿੱਚ ਰਾਤ ਨੂੰ ਨਹੀਂ ਰਹਿਣਾ, ਇਹ ਹੁਕਮ ਕਰਤਾ, ਤੇ ਬਾਕੀ ਸਮਾਨ ਤਾਂ ਖਰੀਦ ਲਿਆ ਮਰਦਾਨਾ ਨਾਲ, ਭਾਈ ਭਗੀਰਥ ਜੀ ਨਾਲ। ਜਿਹੜਾ ਚੂੜਾ ਸੀ ਨਾ, ਜਦੋਂ ਸੁਨਿਆਰ ਵੀਰ ਦੀ ਦੁਕਾਨ ਤੇ ਗਏ, ਉਸ ਸੁਨਾਰ ਦਾ ਨਾਮ ਸੀ ਭਾਈ ਸਨਮੁਖ, ਮਨ ਸੁਖ। ਉਹ ਕਹਿੰਦਾ ਬਈ ਚੂੜਾ ਤਿਆਰ ਨਹੀਂ ਹੈ, ਤੁਹਾਨੂੰ ਅਟਕਣਾ ਪਊ। ਮਰਦਾਨਾ ਕਹਿੰਦਾ ਵੀ ਅਟਕਣਾ ਸੀ ਹੈ ਨੀ, ਭਾਈ ਭਗੀਰਥ ਜੀ ਕਹਿੰਦੇ ਅਟਕਣਾ ਨੀ, ਕਿਉਂ ਨੀ ਅਟਕਣਾ, ਮੈਂ ਪ੍ਰਸ਼ਾਦਾ ਛਕਾਊਂਗਾ, ਰਹਿਸ਼ ਮੇਰੇ ਤੋਂ ਲਓ। ਉਹ ਕਹਿੰਦਾ ਵੀ ਅਟਕਣਾ ਨੀ, ਕਿਉਂ, ਸਾਡੇ ਗੁਰੂ ਦਾ ਹੁਕਮ ਨੀ ਵੀ ਅਟਕੇ, ਉਹ ਜਦ ਆ ਬਚਨ ਸੁਣਿਆ ਕਿ ਐਸਾ ਕੌਣ ਗੁਰੂ ਹੈ ਜਿਹਦੇ ਸਿੱਖ ਇੰਨੇ ਪੱਕੇ। ਚੂੜਾ ਵੀ ਤਿਆਰ ਕੀਤਾ, ਕੱਲਾ ਚੂੜਾ ਹੀ ਨੀ ਤਿਆਰ ਕੀਤਾ, ਤੇ ਆਪ ਵੀ ਤਿਆਰ ਹੋ ਗਿਆ, ਅਜਕੇ ਆਖੋ ਸਾਧਨਾ ਮੈਨੂੰ ਵੀ ਦਿਖਾਇਓ ਜਿਹਾ ਗੁਰੂ। ਭਾਈ ਭਗੀਰਥ ਭਾਈ ਮਨ ਸੁਖ ਨੂੰ ਨਾਲ ਲੈ ਕੇ ਗਏ ਸੀ ਗੁਰੂ ਨਾਨਕ ਦੇ ਕੋਲ, ਤੇ ਗੁਰੂ ਨਾਨਕ ਨੂੰ ਜਾ ਕੇ ਮੱਥਾ ਟੇਕਿਆ। ਬਾਬਾ ਨਾਨਕ ਕਹਿੰਦਾ ਓਏ, ਨਾ ਤੇ ਮਨ ਸੁਖ ਹੈਗਾ, ਕਦੇ ਮਨ ਦਾ ਸੁਖ ਵੀ ਪ੍ਰਾਪਤ ਕੀਤਾ ਕਿ ਨਾ ਰੱਖੀ ਫਿਰਦਾ। ਧੰਨ ਗੁਰੂ ਅਰਜਨ ਦੇ, ਗੁਰੂ ਨਾਨਕ ਦੇਵ ਜੀ ਦੇ ਚਰਨ ਫੜ ਕੇ ਕਹਿੰਦਾ, ਮਹਾਰਾਜ ਮਨ ਦਾ ਸੁਖੀ ਹੋਣ ਵਾਸਤੇ ਹੀ ਤੁਹਾਡੇ ਕੋਲ ਆਏ, ਬਖਸ਼ ਦੋ ਮਨ ਦਾ ਸੁਖ। ਬਹੁਤ ਟੋਲਦੇ ਫਿਰਦੇ ਆਪਾਂ, ਬੜੀਆਂ ਛਾਲਾਂ ਮਾਰਦੀਆਂ ਵੀ ਹੁਣ ਗਾਂ ਕਿੰਨੀਆਂ ਕੁ ਮਾਰੋਂਗੇ। ਗੁਰੂ ਤੇਗ ਬਹਾਦਰ ਕਹਿੰਦੇ, ਜਤਨ ਬਹੁਤ ਸੁਖ ਕੇ ਕੀਏ, ਕੋ ਗਿਣਤੀ ਹੈ, ਘਰ ਭਰ ਲਿਆ ਸਮਾਨ ਲਿਆ ਲਾ ਕੇ ਵੀ ਮੈਂ ਸੁਖੀ ਹੋ ਜਾਵਾਂ, ਪੱਖੇ ਲਾ ਲੇ, ਕੂਲਰ ਲਾ ਲੇ, ਫਰਿੱਜ ਲਾ ਲੇ, ਹੀਟਰ ਲਾ ਲੇ, ਕੱਪੜੇ ਧੋਣ ਦੀਆਂ ਮਸ਼ੀਨਾਂ ਲੈ ਲਈਆਂ, ਕਣਕ ਵੱਢਣ ਦੀਆਂ ਮਸ਼ੀਨਾਂ ਲੈ ਆਂਦੀਆਂ, ਇੰਨੇ ਸੁਖਾਂ ਦੇ ਸਾਧ ਕੋਈ ਛੱਡਿਆ ਹੀ ਨੀ। ਮੈਨੂੰ ਕਨੇਡਾ ਵਿੱਚ ਤਾਂ ਲੈ ਗਏ, ਕਹਿੰਦੇ ਜੀ ਇੱਥੇ ਸੁਖ ਬਹੁਤ ਨੇ ਗੁਰਦੁਆਰੇ। ਮੈਂ ਹੈਰਾਨ ਵੀ ਗੁਰਦੁਆਰੇ ਸੁਖ ਜ਼ਿਆਦਾ ਘੱਟ ਵੀ ਹੁੰਦੇ ਕਦੇ, ਮੈਂ ਪੁੱਛਿਆ ਕੀ ਸੁਖ ਨੇ, ਕਹਿੰਦੇ ਜੀ ਉੱਥੇ ਮਸ਼ੀਨ ਏ ਫਰਸ ਧੋਂਦੀ ਹੈ ਗੁਰਦੁਆਰੇ ਦਾ, ਮਸ਼ੀਨ ਏ ਆਟਾ ਗੁੰਨਦੀ ਹੈ, ਮਸ਼ੀਨ ਏ ਪ੍ਰਸ਼ਾਦੇ ਪਕਾਉਂਦੀ ਹੈ, ਮਸ਼ੀਨ ਏ ਸਬਜ਼ੀ ਬਣਾਉਂਦੀ ਹੈ, ਮਸ਼ੀਨ ਏ ਭਾਂਡੇ ਮਾਂਜਦੀ ਹੈ। ਮੈਂ ਕਿਹਾ ਬਸ ਬਹੁਤ ਕੁਛ ਕਰਦੀ ਹੈ, ਥੋੜਾ ਚਿਰ ਅੜਕ ਜਾ ਤੇ ਖਾਣ ਵੀ ਮਸ਼ੀਨ ਨੇ ਹੀ ਲੱਗ ਜਾਣਾ ਹੈ, ਅਜਿਹੇ ਆਖੋ ਸਾਧਨਾ। ਜਦ ਤੈਨੂੰ ਭਾਂਡੇ ਮਾਂਜਣ ਤੋਂ ਛੁੱਟੀ ਹੋ ਗਈ, ਉਹ ਸਾਫ ਦਰਿਆ ਸਾਫ ਕਰਨ ਤੋਂ ਸਿੱਖ ਨੂੰ ਛੁੱਟੀ ਹੋ ਗਈ, ਤੇ ਉਹ ਫਿਰ ਜਿੱਥੇ ਭਾਂਡੇ ਹੱਥੀਂ ਨਹੀਂ ਮਾਂਜੇ ਜਾਂਦੇ, ਲੰਗਰ ਹੱਥੀਂ ਪਕਾਇਆ ਨਹੀਂ ਜਾਂਦਾ, ਜੋੜੇ ਹੱਥੀਂ ਸਾਫ ਨਹੀਂ ਹੁੰਦੇ, ਫਾਈਵ ਸਟਾਰ ਹੋਟਲ ਹੈ ਕਿ ਗੁਰਦੁਆਰਾ, ਫਿਰ ਜਿੱਥੇ ਸੇਵਾ ਹੀ ਨਹੀਂ ਹੈਗੀ, ਉਹ ਗੁਰੂ ਘਰ ਕਿਵੇਂ ਕਵਾਂਗੇ ਅਸੀਂ। ਇੱਥੇ ਤਾਂ ਪੱਖਾ ਫੇਰੀ ਪਾਣੀ ਢੋਣ, ਮਹਾਰਾਜ ਤੈ ਕਹਿੰਦੇ ਹਰ ਜਨ ਕੇ ਪੀਸਣ ਪੀਸ ਕਮਾਵਾ, ਜਿਹੜੇ ਸੰਗਤ ਪ੍ਰਸ਼ਾਦੇ ਚੱਕਣ ਮੈਂ ਆਟਾ ਵੀ ਹੱਥੀ ਪੀਵਾ। ਬੜੀਆਂ ਮਸ਼ੀਨਾਂ ਲੈ ਲਈਆਂ ਆਪਾਂ, ਕੀ ਸੁਖੀ ਹੋ ਗਏ। ਜਿੰਨੇ ਸੁਖਾਂ ਦੇ ਸਾਧਨ ਆਪਾਂ ਨੇ ਇਕੱਠੇ ਕੀਤੇ, ਆਪਾਂ ਦੁਖੀ ਹੋ ਰਹੇ ਹਾਂ। ਕਿਉਂ ਦੁਖੀ ਹੋ ਰਹੇ, ਨੌਵੇਂ ਪਾਤਸ਼ਾਹ ਤੋਂ ਪੁੱਛ ਲਓ। ਮਹਾਰਾਜ ਕਹਿੰਦੇ, ਜਤਨ ਬਹੁਤ ਸੁਖ ਕੇ ਕੀਏ, ਆਪਣੇ ਵਿੱਤ ਤੋਂ ਵੱਧ ਸੁਖ ਦੀਆਂ ਚੀਜ਼ਾਂ ਆਪਾਂ ਕਰਜ਼ੇ ਤੇ ਵੀ ਘਰ ਲਿਆਉਂਦੇ, ਵਿਆਜ ਦੇ ਕੇ ਵੀ ਸੁਖ ਦਾ ਸਾਧਨ ਹੋ ਜਾਵੇ। ਸੁਖੀ ਹੋਏ ਨੀ, ਕਿਉਂ ਨੀ ਹੋਏ, ਨੌਵੇਂ ਪਾਤਸ਼ਾਹ ਦਾ ਉੱਤਰ ਹੈ ਵਿੱਚ, ਦੁੱਖ ਕੋ ਕੀਓ ਨਾ ਕੋ। ਇਹਦੇ ਅਰਥ ਇਹ ਨੀ ਕਰਨੇ ਵੀ ਦੁਖੀ ਹੋਣ ਦਾ ਸਾਧਨ ਨੀ ਤੂੰ ਕੀਤਾ, ਦੁਖੀ ਹੋਣ ਦਾ ਸਾਧਨ ਕੋਈ ਕਰਦਾ ਹੁੰਦਾ ਆਪ? ਭਾਵ ਇਹ ਹੈ, ਉਹ ਗੁਰਮੁਖ, ਜਿੰਨੇ ਤੂੰ ਸੁਖਾਂ ਦੇ ਸਾਧਨ ਇਕੱਠੇ ਕੀਤੇ ਨੇ, ਸਭ ਤੇਰੇ ਸਰੀਰ ਦੇ ਨੇ, ਤੇਰੀ ਦੇਹ ਦੇ ਨੇ,
तेरे तन दे ने पखा तन नु सुख दे सकदा है, कोठी तन वास्ते कार तन नु सुख दऊगी। अठ कौलियां ला के होटल विच रोटी खादी है, मन नाल तां संबंध नहीं, तन दे स्वाद ने। जीभ तन नाल लगी हुई है, मन नाल नहीं लगी हुई। दंद तेरे तन नाल लगे हुए ने, डाइजेस्टिंग पावर तेरी मेदा है, जेड़ा पाचन शक्ति तेरे तन नाल लगी हुई है, मन नाल जुड़े हुई चीजा। 2500 रुपए का सूट पा लिया तू, चम ते पाए मन कदे ना टकेगा। 500 रुपए की जुत्ती तन ते पाई। धन गुरु तेग बहादुर कहिंदा जिन्ने तू सुख करे कठे ओ सारे शरीर दे, पर दुखी तेरा मन है ते ओदी दवाई ओ नहीं लई। लिखे आखो सतनाम दुख को कियो न कोई। ओ पट्टी विच पाए दाणे मांगता तेरा मन भुज रहा है, तू 5000 दा सूट पाई फिरदा तन ते, दाणा तो पट्टी च पे आले दुआले बाड़ रेशम दी कर दे, भुजन ते हट जूंगा। पाला कहने अग चम उत दुखी मन है ते साधन कर रहे हो तन दे। ये तो यो गल होगी भी फोड़ा तो होवे किसी दे सिर ते, ऑपरेशन ऑपरेशन डॉक्टर करे गिटियां दा, हट जू सिर दा दर्द। ओ दुखी साडा मन है ते सुखी कर रहे हो तन नू। साडा मन दुखी है, 50 लाख दी कोठी विच बैठा भी तड़फ रहा। जिन्हां दे मन सुखी सी कुआरे दे दंदियां हेठ भी नहीं तड़फे। अज के आखो सतनाम ओ ते देख दे वाले विच भी नहीं तड़फे। की जिउंदे नहीं सी ओ, की दर्द नहीं होया उन्हां नूं, बहमे कटदे हो जद आला चलिया हो दर्द नहीं होया हो। नहीं नहीं, उन्हां दा मन सुखी सी। अज साडे तन दे सुखां दे साधन कट्ठे कीते, पर मन का सुख तो मिलना ही एक जगह है, जाओ सुख को चाहे सदा शरण राम कीले। इको एक जगह है वो सतगुरु दी शरण, शरण विचारो मन रे भगती, शरण इको बचन याद रखो। जब लाउड स्पीकर नहीं होंगे सी ना, प्रेस नहीं सी होंगी, जे किसे दी एडवरटाइजमेंट करनी है तो ढोल वाले तो कराई जाती सी, डौंडकी वाले हुण भी करदे ने। ओ ढोल गल विच पा के बाजार विच घूमदा है, डग्गा मारदा है ते बहुत उची बोलदा हुंदा, बांह बाहर कढ के ऊंची बांह कढ के कहंदा हुंदा मेरी गल सुनो मुनियादी वाला। धन गुरु रामदास साडे ते किन्ना परबकार करदे ने, मुनियादी वाले बन गए सानू कुछ दसण वाला, गल विच ढोल पा ले। मुनियादी कर रहे ने सोडी सुल्तान गुरु ग्रंथ साहब दे विच की मुनियादी, संतो सुनो सुनो जन भाई। गुरु दे प्यारे सुनो, वो बार बार कहना हुंदा मेरी गल सुनो, किवें कहना हुंदा मुनियादी वाला तुसीं वेखदे हो। गुर काढ़ी बांह, वो बांह उची कढ़दा हुंदा मुनियादी वाला,
ਕੀਜੇ ਕੂਕ ਦਾ ਸ਼ਬਦ ਹੈ ਉੱਚਾ ਬੋਲਣਾ, ਕੂਕਣਾ ਉੱਚੀ ਆਵਾਜ਼ ਨਾਲ ਬੋਲਦਾ ਹੁੰਦਾ ਮਨਿਆਦੀ ਵਾਲਾ। ਸੰਤੋ ਸੁਣੋ ਸੁਣੋ ਜਨ ਭਾਈ, ਗੁਰ ਕਾਢੀ ਬਾਂਹ ਕੂ ਕੀਜੇ। ਕੀ ਮਨਿਆਦੀ ਕੀਤੀ, ਕੀ ਗੱਲ ਕਹੀ, ਜੇ ਆਤਮ ਕਾ ਸੁਖ ਸੁਖ ਕਰ ਲੋੜੇ, ਜਾਏ ਸਤਿਗੁਰ ਸ਼ਰਨ ਪਵੀਜੇ। ਉਹ ਜੇ ਮਨ ਦਾ ਸੁਖ ਚਾਹੁੰਦੇ ਨਾ, ਜਾ ਗੁਰੂ ਦੀ ਸ਼ਰਨ ਪੈ ਜਾ ਕੇ ਆਖੋ ਸਤਨਾਮ ਹੈ ਮਨਿਆਦੀ। ਤੁਰ ਪਏ ਸਤਿਗੁਰ ਨਾਨਕ ਦੇ ਤੀਰਥ ਉਦਮ ਸਤਿਗੁਰ ਕੀਆ ਸਭ ਲੋਕ ਉਧਰਨ ਅਰਥਾ। ਤੀਰਥਾਂ ਤੇ ਜਾਂਦੇ ਜਾਂਦੇ ਮਹਾਰਾਜ ਗਇਆ ਪੁੱਜੇ, ਗਇਆ ਤੋਂ ਗੁਰੂ ਨਾਨਕ ਦੇਵ ਮਹਾਰਾਜ ਪਟਨਾ ਸਾਹਿਬ ਪੁੱਜੇ। ਪਟਨੇ ਪੁੱਜੇ ਉੱਥੇ ਇੱਕ ਗੁਰੂ ਦਾ ਪਿਆਰਾ ਪਰਮੇਸ਼ਰ ਦਾ ਭਗਤ ਹਲਵਾਈ ਰਹਿੰਦਾ ਸੀ, ਜਿਹੜਾ ਪੂਰੀਆਂ ਪ੍ਰਸ਼ਾਦ ਬਣਾ ਕੇ ਵੇਚਦਾ ਸੀ, ਜਿਹੜੇ ਚਾਰ ਪੈਸੇ ਬਚਦੇ ਸੀ ਉਹਨਾਂ ਦੀਆਂ ਵੀ ਪੂੜੀਆਂ ਪ੍ਰਸ਼ਾਦ ਬਣਾ ਕੇ ਗਰੀਬਾਂ ਨੂੰ ਵੰਡ ਦਿੰਦਾ ਸੀ। ਇਸ ਕਿਰਿਆ ਨੂੰ ਵੇਖ ਕੇ ਉਹਦਾ ਨਾਮ ਭਗਤ ਰੱਖਤਾ ਲੋਕਾਂ ਨੇ। ਉਸ ਭਗਤ ਦਾ ਨਾਮ ਸੀ ਭਗਤ ਜੈਤ ਰਾਮ। ਸਤਿਗੁਰ ਪਾਤਸ਼ਾਹ ਗਏ, ਜਦੋਂ ਗੁਰੂ ਨਾਨਕ ਗਏ ਨਾ ਉੱਥੇ, ਉਹਦੀ ਉਮਰ ਕੋਈ 300 ਸਾਲ ਦੇ ਨੇੜੇ ਹੋ ਚੁੱਕੀ ਸੀ। ਖਿਮਾ ਕਰਨਾ, ਇਹ ਸਾਡੀ ਉਮਰ ਘੱਟ ਕਿਉਂ ਗਈ ਤੇ ਸਤਿਯੁਗ ਵਿੱਚ ਲੱਖ ਸਾਲ ਦੀ ਕਿਉਂ ਹੁੰਦੀ ਸੀ? ਸਮਾਂ ਥੋੜਾ ਹੁੰਦਾ, ਬਿਮਾਰ ਆਦਮੀ ਜ਼ਿਆਦਾ ਨਹੀਂ ਜਿਉਂਦਾ ਹੁੰਦਾ, ਕੋਈ ਸਾਧਨਾ ਤੰਦਰੁਸਤ ਜੀਵਨ। ਸਾਨੂੰ ਰੋਗ ਲੱਗ ਗਏ, ਪਿਛਲੇ ਯੁੱਗਾਂ ਵਿੱਚ ਰੋਗ ਨਹੀਂ ਸੀ। ਅਸੀਂ ਤਾਂ ਤਨ ਦੇ ਰੋਗੀ, ਮਨ ਦੇ ਰੋਗੀ, ਮਤ ਦੇ ਰੋਗੀ, ਕਿਤੇ ਇੱਕ ਰੋਗ ਸੀ ਜਿਹਨੂੰ 10-15 ਰੋਗ ਕੱਟੇ ਚਿਮੜ ਜਾਣਾ ਲੰਮੀ ਉਮਰ ਜੀਊਗਾ? ਨਹੀਂ, ਪਿਛਲੇ ਯੁੱਗਾਂ ਵਿੱਚ ਸਰੀਰ ਅਰੋਗ ਸੀ, ਸੱਚ ਤੇ ਧਰਮ ਤੇ ਉਹ ਖੜੇ ਸੀ। ਕਹਿਣ ਸੀ ਉਹਨਾਂ ਦਾ ਕਰਮ ਧਰਮ ਹੈ, ਪਰ ਸਾਡੀ ਅਵਸਥਾ ਇਹ ਹੈ ਸ਼ਰਮ ਧਰਮ ਦੋਵੇਂ ਛੱਪ ਖਲੋ, ਕੂੜ ਫੇਰੇ ਪ੍ਰਧਾਨ ਵੇਲਾ। ਉਹਨਾਂ ਦੇ ਕਰਮ ਧਰਮ ਕੋਲ ਸੀ, ਹੋਰ ਕੋਈ ਇਹ ਨਹੀਂ ਸੀ ਕਿ ਉਹਨੂੰ ਲੰਮੀ ਉਮਰ ਰੱਬ ਨੇ ਦਿੱਤੀ ਸੀ। ਨਹੀਂ, ਤੇਰੇ ਨਾਲ ਕੋਈ ਰੱਬ ਦਾ ਵੈਰ ਵੀ ਤੈਨੂੰ ਛੋਟੀ ਉਮਰ ਦੇਵੇ? ਉਹ ਤੇ ਬਰਾਬਰੀ ਦਾ ਹੱਕ ਸਭ ਨੂੰ ਦਿੰਦਾ ਹੈ। 300 ਸਾਲ ਦੇ ਨੇੜੇ ਉਮਰ ਹੋ ਚੁੱਕੀ, ਗੁਰੂ ਨਾਨਕ ਗਏ, ਪ੍ਰਸ਼ਾਦ ਛਕਾਇਆ। ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦਾ, ਸਤਿਗੁਰ ਮੈਂ ਵੇਦ ਪੜ੍ਹੇ, ਸ਼ਾਸਤਰ ਪੜ੍ਹੇ, ਯੋਗ ਅਭਿਆਸ ਕੀਤਾ, ਮੈਨੂੰ ਪਤਾ ਸੀ ਵੀ ਤੇਰੇ ਦਰਸ਼ਨਾਂ ਤੋਂ ਬਿਨਾਂ ਮੈਨੂੰ ਮੁਕਤੀ ਨਹੀਂ ਮਿਲੀ। ਮੈਂ ਤੇਰੀ ਉਡੀਕ ਵਿੱਚ ਉਮਰ ਵਧਾਈ ਬੈਠਾ। ਜੋਗੀ ਨੂੰ ਹੱਕ ਹੈ ਜਿੰਨਾ ਚਿਰ ਮਰਜ਼ੀ ਜੀ ਲਵੇ, ਮੈਨੂੰ ਮੁਕਤੀ ਬਖਸ਼ ਦਿਓ। ਧੰਨ ਗੁਰੂ ਨਾਨਕ ਦੇਵ ਕਹਿੰਦੇ, ਜੋਗੀ ਆ ਤੈਨੂੰ ਮੁਕਤੀ ਮੈਂ 9ਵੇਂ ਜਾਮੇ ਵਿੱਚ ਦਊਂਗਾ, ਅਜੇ ਨਹੀਂ। ਜੋਗੀ ਕਹਿੰਦਾ, ਮਹਾਰਾਜ ਬਖਸ਼ ਦਿਓ, ਬਿਰਧ ਸਰੀਰ ਹੋ ਗਿਆ, ਕਿਤੇ ਮੇਰੇ ਜੀਵਨ ਦਾ ਨਿਤ ਨੇਮ ਨਾ ਟੁੱਟ ਜਾਵੇ, ਕਿਉਂਕਿ ਬਿਰਧ ਅਵਸਥਾ ਪਰਾਇਣ ਹੋ ਜਾਂਦੀਆਂ, ਬਸ ਨਹੀਂ ਰਹਿੰਦਾ ਸਰੀਰ। ਮਹਾਰਾਜ ਕਹਿੰਦੇ, ਗੁਰੂ ਖਾ ਦੱਸ ਤੇਰਾ ਕਾਹਦਾ ਨੇਮ ਪੂਰਾ ਕਰੀ ਜਾਵਾਂਗੇ ਅਸੀਂ? ਇਹ ਕਹਿੰਦਾ, ਮਹਾਰਾਜ ਪਹਿਲਾ ਨੇਮ ਮੇਰਾ ਇਹ ਹੈ ਵੀ ਮੈਂ 2 ਵਜੇ ਸ੍ਰੀ ਮਾਤ ਗੰਗਾ ਜੀ ਦੇ ਇਸ਼ਨਾਨ ਕਰਦਾ, ਇੱਕ ਦਿਨ ਵੀ ਮੈਂ ਵਿਘਨ ਨਹੀਂ ਪੈਣ ਦਿੱਤਾ, ਮੇਰਾ ਇਸ਼ਨਾਨ ਦਾ ਨੇਮ ਨਾ ਟੁੱਟ ਜਾਵੇ। ਸਤਿਗੁਰ ਹੱਸ ਕੇ ਕਹਿੰਦੇ, ਬਾਬਾ ਨਾਨਕੋ ਜੋਗੀਆ, ਹੁਣ ਤੈਨੂੰ ਗੰਗਾ ਦੇ ਇਸ਼ਨਾਨ ਦੀ ਲੋੜ ਹੈ, ਹੁਣ ਤਾਂ ਗੰਗਾ ਨੂੰ ਤੇਰੀ ਲੋੜ ਹੈ। ਆਖੋ ਸਤਨਾਮ, ਤੂੰ ਕਾਹਨੀ ਤੁਰੀ ਫਿਰਦਾ ਗੰਗਾ ਕੋਲ, ਹੁਣ ਤਾਂ ਗੰਗਾ ਨੂੰ ਤੇਰੀ ਲੋੜ ਹੈ। ਹੱਥ ਬਣ ਕੇ ਕਹਿੰਦਾ, ਮਹਾਰਾਜ ਗੰਗਾ ਨੂੰ ਮੇਰੀ ਲੋੜ, ਜਿਉਂ ਮੀਂਹ ਉੱਠੇ ਗਲੀਆਂ ਨਾਲਿਆਂ ਟੋਬਿਆਂ ਕਾ ਜਲ, ਜਾਏ ਪਵੇ ਵਿੱਚ ਸੁਰਸਰੀ, ਸੁਰਸਰੀ ਮਿਲਤ ਪਵਿੱਤਰ ਭਾਵਨ ਹੋਏ ਜਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕੀ ਬਚਨ ਕਰਦੇ ਨੇ ਗੰਗਾ ਵਾਸਤੇ, ਮੀਂਹ ਪੈਂਦਾ
ਗਲੀਆਂ ਨਾਲਿਆਂ ਟੋਭਿਆਂ ਦਾ ਗੰਦਾ ਪਾਣੀ ਜਾ ਕੇ ਪੈ ਜਾਂਦਾ ਸੁਰਸਰੀ ਕਹੀਏ ਗੰਗਾ, ਤੇ ਗੰਗਾ ਵਿੱਚ ਪੈਂਦਿਆਂ ਹੀ ਗੰਗਾ ਰੂਪ ਹੋ ਜਾਂਦਾ। ਕਿੱਡੀ ਵਿਚਾਰ ਦੱਸੀ, ਨਿੰਦਿਆ ਤਾਂ ਨਿੰਦੀ ਜਾਓ, ਕੋਈ ਨੀ ਗੁਰੂ। ਇਹ ਕਿਉਂ ਪ੍ਰਮਾਣ ਦਿੱਤਾ? ਇਹ ਵਡਿਆਈ ਸਤਿਗੁਰ ਵਿੱਚ ਹੈ। ਇੱਥੇ ਤਾਂ ਨਦੀਆਂ ਨਾਲੇ ਗਿਣੇ ਜਾ ਸਕਦੇ ਆ ਕਿੰਨੇ ਕੁ ਵਹਿੰਦੇ, ਪਰ ਜਿਹੜੇ ਸਾਡੇ ਅੰਦਰ ਵਹਿੰਦੇ ਨੇ ਉਹ ਗਿਣੇ ਨੀ ਜਾਣੇ। ਅਜਕੇ ਆਖੋ ਸਾਧਨਾ, ਇੱਥੇ ਤਾਂ ਜੋਗ੍ਰਫੀ ਨੇ ਗਿਣਤੀ 999 ਨਦੀ, ਪਰ ਆਪਣੇ ਅੰਦਰ ਇੱਥੇ ਤਾਂ 72,000 ਨਾਲੀ ਗੰਦ ਨਾਲ ਭਰੀ ਹੋਈ ਹੈ। ਇੱਥੇ ਤਾਂ ਰੋਮ ਰੋਮ ਬਟਾਰੀ ਹੈ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇ ਔਗਣ। ਤੇ ਕੋਈ ਗੁਰੂ ਕਿਰਪਾ ਕਰ ਦੇਵੇ, ਉਸ ਭਗਤ ਜੈਤ ਰਾਮ ਵਰਗਾ ਕੋਈ ਹੋ ਜਾਵੇ ਨਾ, ਉਹਦੀ 72,000 ਨਾਲੀ ਕੀ ਬਣ ਜਾਣੀ? ਉਹ ਵੀ ਲਿਖੀ ਹੋਈ ਹੈ, 70 ਦੋਏ ਭਰੇ ਅੰਮ੍ਰਿਤ ਸਰ, ਬਿਖ ਤੋਂ ਮਾਰ ਕਢਾਵੋ। ਪਰ ਜਦੋਂ ਬਾਣੀ ਗੁਰੂ ਗ੍ਰੰਥ ਸਾਹਿਬ 70 ਦੋਏ, ਕਿਸੇ ਡਾਕਟਰ ਤੋਂ ਪੁੱਛ ਲਓ, 72 ਨਾਲੀਆਂ ਮੇਨ ਨੇ ਸਾਡੇ ਸਰੀਰ ਵਿੱਚ ਜ਼ਰੂਰੀ, ਛੋਟੀਆਂ ਦੀ ਤਾਂ ਗਿਣਤੀ ਹੋਣੀ। ਗੁਰੂ ਗ੍ਰੰਥ ਸਾਹਿਬ ਕਹਿੰਦੇ ਗੁਰੂ ਦੇ ਪਿਆਰਿਆਂ ਦੀਆਂ 70 ਦੋਏ, ਦੋ ਤੇ 70 72 ਹੋ ਗਏ ਨੇ। ਉਹ ਜਿਹਨਾਂ ਵਿੱਚ ਵਿਕਾਰਾਂ ਰੂਪੀ ਮੈਲ ਭਰੀ ਹੋਈ ਸੀ, ਚੱਲ ਰਹੀਆਂ ਸੀ ਨਦੀਆਂ, ਉਹ ਸਿਮਰਨ ਕਰਕੇ ਅੰਮ੍ਰਿਤ ਨਾਲ ਭਰ ਗਈਆਂ। ਅੱਜ ਕੇ ਆਖੋ ਸਾਧਨਾ, 70 ਦੋਏ ਭਰੇ ਅੰਮ੍ਰਿਤ ਸਰ, ਮਾਰ ਕੇ ਕਰ ਦਿੱਤੀ ਬਿਖ। ਹਾਂ ਜੈਤਰਾਮ, ਹੁਣ ਤੈਨੂੰ ਲੋੜ ਨੀ ਗੰਗਾ ਕੋਲ ਜਾਣ ਦੀ, ਤੇਰਾ ਰੋਮ ਰੋਮ ਵਾਹਿਗੁਰੂ ਦੇ ਨਾਮ ਅੰਮ੍ਰਿਤ ਨਾਲ ਭਰ ਗਏ। ਕਹਿੰਦਾ ਮਹਾਰਾਜ ਮੈਨੂੰ ਵਿਸ਼ਵਾਸ ਨੀ ਆਉਂਦਾ। ਗੁਰੂ ਨਾਨਕ ਕਹਿੰਦੇ ਉੱਠੀ ਫਿਰ 2 ਵਜੇ ਜਾਣਾ ਨੀ ਅੱਜ, ਉੱਠ ਖੜਿਆ। ਕਹਿੰਦਾ ਮਹਾਰਾਜ ਮੇਰਾ ਸਮਾਂ ਹੋ ਗਿਆ ਇਸ਼ਨਾਨ ਦਾ। ਗੁਰੂ ਕਹਿੰਦੇ ਬੈਠ ਜਾ ਕੱਪੜੇ ਖੋਲ ਕੇ ਚੌਂਕ ਚ, ਵਿਹੜੇ ਚ ਬਿਠਾ ਲਿਆ। ਭਾਈ ਬਾਲਾ ਮਰਦਾਨਾ ਸਤਿਗੁਰ ਕੀ ਵੇਖਦੇ ਨੇ, ਗਊ ਰੂਪ ਧਾਰਨ ਕਰਕੇ ਮਾਤਾ ਗੰਗਾ ਜੀ ਆ ਗਏ, ਪੇਟ ਜਲ ਨਾਲ ਭਰਿਆ ਹੋਇਆ। ਇਸ਼ਨਾਨ ਕਰਾਏ ਭਗਤ ਜੈਤ ਰਾਮ ਦੇ, ਗੁਰੂ ਨਾਨਕ ਦੇਵ ਜੀ ਦੇ ਸਾਹਮਣੇ। ਜਿਹੜਾ ਜਲ ਉਹਦਾ ਡਿੱਗਿਆ ਨਾ ਸਰੀਰ ਨੂੰ ਲਾ ਕੇ, ਉਹ ਗਊ ਨੇ ਛਕਿਆ। ਇਹ ਗੱਲ ਇੱਕ ਦਿਨ ਨੀ ਹੋਈ, ਗੁਰੂ ਇਤਿਹਾਸ ਹੈ, ਪੜ੍ਹਨਾ ਸਾਹਿਬ ਦਰਸ਼ਨ ਕਰੋ, ਹੁਣੀ ਇੱਥੋਂ ਸੰਗਤਾਂ ਦਰਸ਼ਨ ਕਰਕੇ ਆਈਆਂ ਨੇ। ਉਸ ਗੁਰਦੁਆਰੇ ਦਾ ਨਾਂ ਹੈ ਗਾਏ ਘਾਟ, ਹੈ ਗਊ ਘਾਟ। ਇਹ ਕਿਰਿਆ ਗੁਰੂ ਨਾਨਕ ਤੋਂ ਲੈ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੱਕ ਹੁੰਦੀ ਰਹੀ। ਸਤਿਗੁਰਾਂ ਦੀ ਬਾਣੀ ਦਾ ਸਾਹਿਬ ਕਹਿਤਾ, ਉਹ ਤੀਰਥ ਵੀ ਲੋਚਦੇ ਭਗਤਾਂ ਦੀ ਧੂੜੀ ਤਾਈ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈ, ਸਰਸਵਤੀ ਤੇ ਲੋਚੈ ਧੂੜ ਸਾਧੂ ਕੀ ਤਾਈ। ਕਿਉਂ ਲੋਚਦੇ ਨੇ?
ਤੁਹਾਡੇ ਰਸੋਈ ਵਿੱਚ, ਤੁਹਾਡੇ ਵਾਸ਼ਰੂਮ ਵਿੱਚ ਇੱਕ ਟਾਵਲ ਰੱਖੇ ਹੈ ਨਾ, ਤੌਲੀਏ ਪੌਣੇ ਬੀਬੀਆਂ ਨੇ, ਉਹਨਾਂ ਦਾ ਕੀ ਕੰਮ ਹੁੰਦਾ? ਤੁਹਾਡੇ ਸਾਫ਼ ਕਰਨ ਨੂੰ ਰੱਖੇ ਹੋਏ ਨੇ ਨਾ, ਤੌਲੀਏ ਤੁਹਾਡੇ ਸਰੀਰ ਨੂੰ ਸਾਫ਼ ਕਰਦੇ ਨਾ, ਪਰ ਜਿੱਦਣ ਮੈਲ ਭਰ ਜਾਂਦੀ ਹੈ ਤੇ ਉਹਨੂੰ ਵੀ ਸਾਬਣ ਦੀ ਲੋੜ ਪੈਂਦੀ ਹੈ। ਅੱਜ ਕੇ ਆਖੋ ਸਾਧਨਾ, ਉਹ ਵੀ ਤਾਂ ਕਹੂੰਗਾ ਨਾ ਮੈਨੂੰ ਧੋਵੇ ਹੁਣ ਕੋਈ, ਪਹਿਲਾਂ ਤੁਹਾਡੇ ਸਰੀਰ ਨੂੰ ਸਾਫ਼ ਕਰਦਾ, ਇੱਕ ਦਿਨ ਆ ਜੂਗਾ ਫਿਰ ਮੰਗ ਮੰਗੂਗਾ ਹੁਣ ਮੈਨੂੰ ਧੋ ਕੋਈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਕਿਲ ਵਿਖ ਮੈਲ ਭਰੇ ਪਰੇ ਹਮਰੇ ਵਿੱਚ। ਇਹ ਤੀਰਥ ਸਾਹਿਬ ਦੀ ਧੂੜੀ ਨੂੰ ਕਿਉਂ ਲੋਚਦੇ ਨੇ? ਉਹ ਮੈਲਾਂ ਨਾਲ ਭਰੇ ਹੋਏ ਲੋਕ ਨਹਾ ਨਹਾ ਕੇ ਇਹਨਾਂ ਵਿੱਚ ਮੈਲ ਤਾਰੇ ਉਹਨੇ ਆਪਣੀ, ਭਰ ਜਾਂਦੇ ਨੇ ਤੀਰਥ ਮਹਿਲ ਨਾਲ। ਕਿਲ ਵਿਖ ਮੈਲ ਭਰੇ ਪਰੇ ਹਮਰੇ ਵਿੱਚੋਂ, ਕਿਲ ਵਿਖ ਦੋਵਾਂ ਜਨਮਾਂ ਦੇ ਭਰੇ ਹੋਏ ਪਾਪਾਂ ਨਾਲ ਲੋਕ ਪਰੇ ਹਮਰੇ ਵਿੱਚ ਆ ਕੇ ਚੁੱਭੇ ਲਾਉਂਦੇ ਸਾਡੇ ਵੀ ਤੀਰਥ ਕੇ, ਫਿਰ ਉਹਨਾਂ ਦੀ ਮੈਲ ਕੌਣ ਧੋਂਦਾ? ਹਮਰੀ ਮੈਲ ਸਾਧੂ ਕੀ ਧੂਰ ਗਵਾਈ, ਗੁਰੂ ਗ੍ਰੰਥ ਸਾਹਿਬ ਕਹਿ। ਫਿਰ ਜਿਹੜੇ ਤੀਰਥ ਜਿਹੜੇ ਮੈਲ ਨਾਲ ਭਰ ਜਾਂਦੇ ਨੇ, ਉਹਨਾਂ ਦੀ ਮੈਲ ਫਿਰ ਕੋਈ ਗੁਰੂ ਦਾ ਪਿਆਰਾ ਵਿੱਚ ਇਸ਼ਨਾਨ ਕਰ ਲਵੇ ਨਾ, ਉਹ ਆਪਣੀ ਮੈਲ ਕੱਟਣ ਨਹੀਂ ਜਾਂਦਾ, ਉਹਦੇ ਕੋਲ ਤਾਂ ਮੈਲ ਹੈ ਹੀ ਨਹੀਂ। ਸਾਬਣ ਕਦੇ ਆਪਣੀ ਮੈਲ ਧੋਦਾ ਦੇਖਿਆ ਤੁਸੀਂ? ਉਹ ਤਾਂ ਬੜੀ ਹੋਰਾਂ ਦੀ ਮੈਲ ਧੋਣ। ਗੁਰੂ ਨਾਨਕ ਦੇਵ ਪੁੱਜ ਗਏ, ਕਹਿੰਦੇ ਭਾਈ ਬੈਠਾ ਰਹੋ, ਨੌਵੇਂ ਜਾਮੇ ਵਿੱਚ ਆਊਂਗਾ। ਬੜੇ ਦਿਨ ਸੇਵਾ ਕੀਤੀ ਹੈ। ਮਰਦਾਨਾ ਕਹਿੰਦਾ ਮਹਾਰਾਜ, ਮਰਦਾਨੇ ਨੂੰ ਸ਼ੱਕ ਸੀ ਕਿ ਬਾਬਾ ਇੱਥੋਂ ਹੀ ਨਾ ਟੁਰ ਜਾਵੇ ਕਿਤੇ ਗਾਹ ਨੂੰ। ਕਹਿੰਦਾ ਮਹਾਰਾਜ, ਐਸਾ ਸੁੰਦਰ ਸ਼ਹਿਰ ਨਹੀਂ ਕਦੇ ਵੇਖਿਆ, ਮੈਨੂੰ ਹੁਕਮ ਕਰੋ ਜਿਹੜਾ ਫਿਰਿਆ ਨਾ, ਪੜ੍ਹਨਾ ਸਾਹਿਬ ਪੜ੍ਹੋ। ਇਹ ਦੁਆਪੁਰ ਯੁੱਗ ਦਾ ਵਸਿਆ ਹੋਇਆ ਸ਼ਹਿਰ ਹੈ, ਦੁਆਪੁਰ ਦਾ। ਇਹ ਵਸਾਇਆ ਸੀ ਗੁਰਮੁਖ ਪਿਆਰਿਓ ਜਰਾ ਸੰਧ ਦੇ ਬਾਪ ਬੈਦਰਥ ਨੇ। ਜਰਾ ਸੰਧ ਹੋਇਆ ਨਾ, ਜਿਹਨੇ 18 ਜੰਗ ਕ੍ਰਿਸ਼ਨ ਭਗਵਾਨ ਨਾਲ ਕੀਤੇ ਨੇ, ਤੇ ਉਹਨੇ 18 ਜੰਗਾਂ ਦਾ ਮਹਾਰਾਜ ਨੇ ਵਿਸਥਾਰ ਨਾਲ ਜ਼ਿਕਰ ਕੀਤਾ ਦਸਮ ਦਰਬਾਰ ਵਿੱਚ, ਕ੍ਰਿਸ਼ਨ ਤੇ ਜਰਾ ਸੰਘ ਦੇ ਜੰਗ ਹੋਏ ਨੇ। ਇਹ ਜਿਹੜਾ ਬੈਦਰਥ ਰਾਜਾ ਸੀ ਨਾ, ਜਿਹਨੇ ਪਟਨਾ ਵਸਾਇਆ, ਇਹਦੇ ਘਰ ਦੋ ਰਾਣੀਆਂ ਸੀ ਪਰ ਔਲਾਦ ਨਹੀਂ ਸੀ ਹੁੰਦੀ। ਇਹ ਗਿਆ ਜੰਗਲ ਵਿੱਚ, ਰਿਸ਼ੀ ਚੰਦਰਕ ਅਰਦਾਸ ਕੀਤੀ, ਦੁਆ ਕੀਤੀ, ਫਲ ਲੈ ਗਿਆ ਅੰਬਾਂ ਦੇ, ਤੇ ਮਹਾਂਪੁਰਸ਼ ਨੇ ਕੰਬ ਚੱਕ ਕੇ ਦਿੱਤਾ, ਜਾਓ ਰਾਜਿਆ ਰਾਣੀ ਨੂੰ ਦੇ ਦੇ, ਤੇਰੇ ਪੁੱਤਰ ਹੋਊਗਾ। ਹੋ ਗਈ ਦੁਆ। ਗੁਰਸਿੱਖ ਪਿਆਰਿਓ, ਘਰ ਆਇਆ ਤਾਂ ਚਿੰਤਾ ਪੈ ਗਈ, ਅੰਬ ਇੱਕ ਰਾਣੀਆਂ ਦੋ, ਇਹ ਤਾਂ ਕਲੇ ਚਿੜੂ। ਸੋਚ ਸੋਚ ਕੇ ਅੱਧਾ ਵੱਢ ਕੇ ਇੱਕ ਨੂੰ ਦੇ ਦਾ, ਇੱਕ ਨੂੰ ਦੇ। ਗੁਰਸਿੱਖ ਪਿਆਰੇ, ਉਹ ਸਮਾਂ ਪਿਆ ਤੇ ਦੋਹਾਂ ਰਾਣੀਆਂ ਦੇ ਅੱਧਾ ਅੱਧਾ ਬੱਚਾ ਪੈਦਾ ਹੋਇਆ। ਪੜ੍ਹੋ ਸੂਰਜ ਪ੍ਰਕਾਸ਼, ਜਿਹਨੇ ਪਰਣਾ ਸਾਹਿਬ ਵਸਾਇਆ ਉਹਦੀ ਗੱਲ ਹੈ। ਅੱਧਾ ਬੱਚੇ ਦਾ ਸਰੀਰ ਇੱਕ ਰਾਣੀ ਦੇ ਪੇਟੋਂ ਵੱਧਾ, ਤੇ ਜਦੋਂ ਪਤਾ ਦਿੱਤਾ ਕਿ ਰਾਜਨ ਪੁੱਤਰਾਂ ਦੀ ਦਾਤ ਤਾਂ ਵਾਹਿਗੁਰੂ ਨੇ ਤੈਨੂੰ ਬਖਸ਼ੀ ਪਰ ਅੱਧੇ ਅੱਧੇ, ਜਦੋਂ ਸਮਝ ਗਿਆ ਮਹਾਂਪੁਰਸ਼ ਦੀ ਦਿੱਤੀ ਦਾਤ ਵੱਢਤੀ ਮੈਂ, ਉਹਨੂੰ ਕੱਟਣਾ ਨਹੀਂ। ਗੁਰਸਿੱਖ ਪਿਆਰੇ, ਹੁਕਮ ਕਰਤਾ, ਜਾਓ ਇਹਨੂੰ ਮਸਾਣਾ ਵਿੱਚ ਸਿੱਟਿਆ, ਕੱਪੜਿਆਂ ਵਿੱਚ ਲਪੇਟਿਆ, ਮਸਾਣਾ ਵਿੱਚ ਸਿੱਟਿਆ। ਉਸ ਮਸਾਣਾ ਵਿੱਚ ਰਹਿੰਦੀ ਸੀ ਜਰਾ ਰਾਕਸ਼ਣੀ, ਜਰਾ ਨਾਮ ਰਾਕਸ਼ਣੀ ਦਾ, ਜਿਹੜੀ ਮੁਰਦਿਆਂ ਨੂੰ ਖਾਂਦੀ ਸੀ। ਉਹਨੇ ਚੱਕੇ ਦੋਵੇਂ ਟੋਟੇ, ਜਦੋਂ ਇਕੱਠੇ ਕੀਤੇ ਨਾ ਹੱਥ ਵਿੱਚ, ਤੇ ਉਹ ਟੋਟੇ ਜੁੜ ਗਏ। ਜਰਾ ਸੰਧ ਪਤਾ ਨਾ ਕਿਉਂ ਪਿਆ, ਉਹ ਦੋ ਟੁਕੜੇ ਹਾਂ ਜੁੜ ਗਏ, ਤੇ ਬੱਚਾ ਬਹੁਤ ਉੱਚੀ ਚੀਕਿਆ, ਜਿਵੇਂ ਜਨਮ ਸਮੇਂ ਬੱਚਾ ਚਲਾਉਂਦਾ। ਸਾਰੇ ਸ਼ਹਿਰ ਵਿੱਚ ਆਵਾਜ਼ ਹੋ ਗਈ, ਰਾਤ ਦਾ ਸਮਾਂ, ਰੌਲਾ ਪੈ ਗਿਆ, ਇਹ ਮੜੀਆਂ ਮਸਾਣਾ ਵਿੱਚੋਂ ਬੱਚੇ ਦੇ ਰੋਣ ਦੀ ਆਵਾਜ਼ ਕਿਉਂ ਆਉਂਦੀ ਹੈ? ਤੇ ਇੰਨੀ ਭਿਆਨਕ ਆਵਾਜ਼ ਗੂੰਜੀ ਨਾ ਉਸ ਬੱਚੇ ਵਿੱਚੋਂ ਕਿ ਰਾਕਸ਼ਣੀ ਵੀ ਕੰਬ ਗਈ, ਕਿਉਂਕਿ ਦੋ ਟੋਟੇ ਹੱਥਾਂ ਵਿੱਚ ਇਕੱਠੇ ਹੋ ਜਾਣ ਤੇ ਬੰਦਾ ਖੜਾ ਕਿਵੇਂ ਰਹਿ ਜੂ? ਇੰਨੀ ਕਰਜ਼ੀ ਬੀਤ ਗਈ, ਉਹ ਵੀ ਨਹੀਂ ਹਿੱਲ ਸਕੀ, ਘੇਰਾ ਪਾ ਲਿਆ, ਫੜ ਲਈ ਰਾਕਸ਼ਣੀ ਤੇ ਰਾਜੇ ਦੇ ਦਰਬਾਰ ਵਿੱਚ ਪੇਸ਼ ਕਰਤੀ, ਇਹ ਬੱਚੇ ਖਾਂਦੀ ਹੈ ਮਰੇ ਹੋਏ।
ਉਹ ਕਹਿੰਦੀ ਰਾਜਨ ਗੱਲ ਇਹ ਹੈ ਵੀ ਮੈਂ ਦੋ ਕੱਟੇ ਹੋਏ ਬੱਚਿਆਂ ਦੇ ਪੀਸ ਚੱਕੇ, ਜਦ ਮੈਂ ਹੱਥ ਵਿੱਚ ਲਏ ਤੇ ਉਹ ਕੱਠੇ ਹੋ ਗਏ। ਸੀ ਮੈਂ ਖਾਣਾ ਪਰ ਮਾਰਿਆ ਮੈਂ ਨੀ, ਮੇਰੇ ਹੱਥਾਂ ਵਿੱਚ ਤਾਂ ਜਿਉਂਦਾ ਹੋਇਆ ਸੜਕਾ। ਪੜੋ ਫਿਰ ਸੂਰਜ ਪ੍ਰਕਾਸ਼ ਕੀ ਲਿਖਦੇ ਨੇ ਭਾਈ ਸਾਹਿਬ, ਜਰਾ ਰਾਖ ਸੀ ਸੰਧ ਕਰਿਓ ਗਏ। ਕਿਸੇ ਨੂੰ ਪੁੱਛਿਓ ਵੀ ਜਰਾ ਸੰਧ ਨਾਂ ਕਿਉਂ ਧਰਿਆ ਉਹਦਾ? ਜਰਾ ਨਾਮ ਹੈ ਰਾਕਸ਼ਣੀ ਦਾ, ਸੰਧ ਨਾਮ ਹੈ ਮੇਲ ਦੇਣਾ, ਸੰਧੀ ਕਰ ਦੇਣੀ, ਜੋੜਨਾ। ਭਾਈ ਸਾਹਿਬ ਕਹਿੰਦੇ ਜਰਾ ਰਾਖ ਸੀ ਸੰਧ ਕਰਿਓ ਹੈ, ਜਰਾ ਸੰਧ ਤੈ ਨਾਮ ਧਰਿਓ ਹੈ। ਅਜਕੇ ਆਖੋ ਸਤਨਾਮ, ਜਰਾ ਜਮਾ ਸੰਧ, ਜਿਹੜਾ ਜਰਾ ਰਾਕਸ਼ੀ ਨੇ ਬੱਚੇ ਨੂੰ ਜੋੜਿਆ ਨਾ, ਉਹਦਾ ਨਾਂ ਹੀ ਜਰਾ ਸੰਧ ਧਰਤਾ। ਮਹਾਂਪੁਰਖਾਂ ਨੇ ਆਖਿਆ ਸੀ ਬਲੀ ਹੋਊਗਾ, ਜਿੱਤਿਆ ਨੀ ਜਾਣਾ ਕਿਸੇ ਤੋਂ, ਐਡਾ ਬਲੀ ਹੋਇਆ ਨਾ। ਇਸ ਜਰਾ ਸੰਧ ਦੀ ਕੁੜੀ ਵਿਆਹੀ ਹੋਈ ਸੀ ਕ੍ਰਿਸ਼ਨ ਦੇ ਮਾਮੇ ਕੰਸ ਨੂੰ ਮਥੁਰਾ ਵਿੱਚ। ਪੜ੍ਹਨਾ ਸਾਹਿਬ ਜੀ ਨੇ ਦੱਸਿਆ ਜਰਾ ਸੰਧ ਦੀਆਂ ਦੋ ਕੁੜੀਆਂ ਨਾ, ਦੋ ਧੀਆਂ ਕ੍ਰਿਸ਼ਨ ਮਹਾਰਾਜ ਦੇ ਮਾਮੇ ਕੰਸ ਨੂੰ ਮਥੁਰਾ ਦੇ ਰਾਜੇ ਨੂੰ ਵਿਆਹੀਆਂ ਹੋਈਆਂ ਸੀ। ਤੇ ਤੁਹਾਨੂੰ ਸਭ ਨੂੰ ਪਤਾ ਹੈ ਵੀ ਕੰਸ ਕ੍ਰਿਸ਼ਨ ਜੀ ਨੇ ਕੈਸੀ ਕੰਸ ਮਸਲ ਜਿਨ ਕੀ ਆ, ਮਾਰਤਾ ਕੰਸ ਨੂੰ ਮਾਮੇ ਨੂੰ। ਜਦ ਕੰਸ ਮਰ ਗਿਆ ਉਹਦੀਆਂ ਦੋ ਘਰ ਵਾਲੀਆਂ ਵਿਧਵਾ ਹੋ ਗਈਆਂ। ਜਰਾ ਸੰਧ ਆਪਣੇ ਬਾਪ ਕੋਲ ਜਾ ਕੇ ਰੋਈਆਂ, ਉਹ ਪਿਤਾ ਤੇਰੇ ਯੋਧੇ ਹੋਣ ਦਾ ਸਾਨੂੰ ਕੀ ਫਾਇਦਾ ਹੋਇਆ, ਕ੍ਰਿਸ਼ਨ ਨੇ ਸਾਡਾ ਕੰਤ ਮਾਰ ਕੇ ਰੰਡੀਆਂ ਬਣਾ ਤਾ, ਸਾਨੂੰ ਸਾਡੇ ਘਰ ਵਾਲਾ ਖਤਮ ਕਰਤਾ ਕ੍ਰਿਸ਼ਨ ਨੇ। ਤੂੰ ਬਾਪ ਐਡਾ ਸੂਰਬੀਰੋ ਤੋਂ ਬਦਲਾ ਲੈ। 18 ਵਾਰ ਜਰਾ ਸੰਧ ਰਾਜਾ ਪਟਨੇ ਤੋਂ ਚੜ ਕੇ ਮਥੁਰਾ ਆਇਆ ਜੰਗ ਕਰਨ ਵਾਸਤੇ। 18 ਜੰਗ ਹੋਏ ਨੇ ਤੇ ਇਹ ਵੀ ਨੋਟ ਕਰ ਲਿਓ, 18 ਵਾਰ ਕ੍ਰਿਸ਼ਨ ਹਾਰਦਾ ਰਿਹਾ। ਅੱਜ ਕੇ ਆਖੋ ਸਤਨਾਮ, ਜਰਾ ਸੰਧ ਜਿੱਤੂ ਇੰਨਾ ਬਲੀ ਸੀ, 18 ਵਾਰ ਦੌੜਿਆ ਕ੍ਰਿਸ਼ਨ ਮਹਾਰਾਜ ਉਦੋਂ ਅੱਗੇ। ਤੇ ਇਹ ਵੀ ਨੋਟ ਕਰ ਲਿਓ, ਜਰਾ ਸੰਧ ਦਾ ਕੱਢਿਆ ਹੋਇਆ ਹੀ ਕ੍ਰਿਸ਼ਨ ਮਥੁਰਾ ਤੋਂ ਦੁਆਰਕਾ ਵਸਾਈ ਸੀ। ਤਾਸਪਣੇ ਹੀ ਪਤਾ ਲੱਗਦਾ ਵੀ ਗੱਲਾਂ ਕੀ ਨੇ। ਜਦ ਜਰਾ ਸੰਘ ਨੇ ਰਹਿਣ ਨਾ ਦਿੱਤਾ ਮਥੁਰਾ ਵਿੱਚ ਕ੍ਰਿਸ਼ਨ ਭਗਵਾਨ ਨੂੰ, ਫਿਰ ਉਹਨੇ ਆਪਣਾ ਘਰ ਜਾ ਕੇ ਦੁਆਰਕਾ ਬਣਾਇਆ ਸੀ ਦੂਰ, ਵੀ ਇਹ ਤੋਂ ਪਾਸੇ ਹੀ ਹੋ ਜਾਓ, ਇਹਨੇ ਟਿਕਣ ਨਹੀਂ ਦੇਣਾ। ਤਾਂ ਗੁਰਸਿੱਖ ਪਿਆਰੋ, ਐਡੇ ਬਲੀ ਯੋਧੇ ਰਾਜੇ ਦਾ ਸ਼ਹਿਰ ਮਰਦਾਨਾ ਕਹਿੰਦਾ ਮੈਨੂੰ ਜਾਇਆ ਹੁਣ ਦੋ, ਵੇਖਿਆ ਮੈਂ। ਤੇ ਸਤਿਗੁਰ ਕਹਿੰਦੇ ਜੇ ਜਾਣਾ ਇੱਕ ਸਾਡੀ ਚੀਜ਼ ਵੇਚ ਕੇ ਆਈ, ਵੇਚ ਕੇ ਆਈ। ਖਿਮਾ ਕਰ ਦਿਓ ਕਿ ਬਾਬੇ ਨਾਨਕ ਨੇ ਬੜੀਆਂ ਚੀਜ਼ਾਂ ਵੇਚੀਆਂ ਸਾਨੂੰ, ਦੇਣ ਵਾਸਤੇ ਹੱਟ ਖੋਲੀ ਪਰ ਆਪਾਂ ਲੈ ਨਹੀਂ ਸਕੇ। ਕਿਤੇ ਵਹਿਮ ਨਾ ਕਰ ਲਿਓ ਕਿ ਨਾਮ ਤੁਹਾਨੂੰ ਮੁੱਲ ਦਿੱਤੇ ਤੇ ਬਿਨਾਂ ਮਿਲ ਜਾਣਾ, ਕੋਈ ਵਹਿਮ ਨਾ ਕਰਿਓ। ਜੇ ਕੋਈ ਕਰਦਾ ਤਾਂ ਮਨ ਚੋਂ ਕੱਢ ਦਿਓ, ਹੁਣ ਹੀ ਸੁਣ ਲਓ। ਜਿਸ ਵੱਖਰ ਤੋਂ ਲੈਣ ਤੂੰ ਆਇਆ ਰਾਮ ਨਾਮ, ਦੋ ਗੱਲਾਂ ਨੇ ਅਗਲੀ ਤੁਕ ਵਿੱਚ। ਪਹਿਲੀ ਤਾਂ ਕਹਿਤਾ ਵੀ ਜਿਸ ਦਾ ਵਪਾਰ ਚੀਜ਼ ਦਾ ਤੂੰ ਕਰਨਾ ਹੈ ਨਾ, ਉਹ ਕਿਹੜੀ ਚੀਜ਼ ਹੈ ਤੇ ਕਿੱਥੇ ਮਿਲੂਗੀ, ਇਹ ਅਗਲੀ ਤੁਕ ਦੱਸਦੀ ਹੈ। ਜਿਸ ਵੱਖਰ ਤੋਂ ਲੈਣ ਤੂੰ ਆਇਆ, ਕਿਹੜੇ ਵੱਖਰ ਨੂੰ ਲੈਣ ਆਇਆ, ਰਾਮ ਨਾਮ, ਇਹ ਤਾਂ ਵੱਖਰ ਹੋ ਗਿਆ। ਤੇ ਉਹਦੀ ਹੱਟ ਕਿੱਥੇ ਹੈ, ਸੰਤਨ ਘਰ ਪਾਇਆ, ਇਹ ਪੰਜਾਬੀ ਦਾ ਮੁਹਾਵਰਾ ਹੈ। ਤੁਸੀਂ ਕਹਿੰਦੇ ਨੀ ਕੱਪੜੇ ਦੀ ਹੱਟ ਪਾਈ ਹੈ, ਅਨਸਾਰੀ ਦੀ ਲੋਹੇ ਦੀ ਹੱਟ ਪਾਈ ਹੈ, ਸਾਧੂਆਂ ਨੇ ਵਾਹਿਗੁਰੂ ਦੇ ਨਾਮ ਦੀ ਹੱਟ ਪਾਈ ਹੈ। ਅੱਜ ਕੇ ਆਖੋ ਸਾਧਨਾ, ਪਿਆਰ ਨਾਲ ਪੜ ਲੋ, ਜਿਸ ਵੱਖਰ ਤੋਂ ਲੈਣ ਤੂੰ ਆਇਆ ਸਾਧੂਆਂ ਦੀ ਹੱਟ ਵਿੱਚ ਦਾ, ਵੱਖਰ ਤੋਂ ਲੈਣ ਤੂੰ ਸਾਧੂਆਂ ਦੀ ਹੱਟ ਵਿੱਚ ਦਾ। Yeah.
राम नाम संतन घर पाया। महापुरखा ने अपने घर भी तो सौदा पाया हो। लो हुण मुल वेख लो, एवं ना फिर कहते सस्ता मिलजू जा मुक्त मिलजू। राम नाम पंचम पाशाह तुहानू कीमत दस दे की देनी पऊगी। ताज अभिमान लहो मन मोल, ये सोने दी मोहर नाल नहीं मिलना, ये चांदी नाल नहीं मिलना, ये फॉरन करंसी नाल नहीं मिलना, एदा मुल तारना पैना, तेनू मान छजना पैना। देखो कीमत दस रहे ना, मुल दस रहे ने, ताजी अभिमान लेहो मन मोल, ए मुल तेनू देना पऊगा होमे दे छजन दा। देखो मुल लिख दिता ना, ताजी अभिमान लेहो मन मोल, ओ मन दा होमे छड़ दे ते मुल उतर गया, तेनू नाम मिल जा वेच के मेरी चीज। गुरु नानक ने चरणा विचों चुकिया एक निक्का जा पत्थर लशकदा, कहिंदे लै जाओ वेच के। तुरिया फिरदा बाजार सुंदर अमीरां दा शहर पटना, बेचदा फिरदा, कोई दवानी भी नहीं दिंदा। फिर ते गंगा दा पत्थर इहनू वेचण तुरिया, पागल हो गया तू, कहिंदे गंगा दे वट्टे भी विके ने। कुम के बेचारा थक के आ गया सतगुर, एक दवानी नहीं कोई एदी दे रहा, एक दवानी। और सतगुर कहने जा कोई मिलूगा गाहक, फोर कोशिश कर ले। दूजी बार फिर गया, सब तो जवाब सतगुर कहने भी एक बार फिर जा, बतन मन के फिर चले गए। भी चलो जे ना बिकया तो शहर तो दिखता ही है, अज खे आखो सब जेड़ी मेरी मनसा वो तो पूरी होती जाती है ना, नहीं बिकू आके फिर रख देंगे बाबे मूहरे भी है नहीं बिकता। लाओ भाई तुरिया तुरिया मरदाना कुछ किथे गया, जिन्हों तुसी अज तख्त पटना साहब कहने, ये उदो की सी पटने शहर का सब तो वड्डा अमीर साल सराय जौहरी का घर, हीरे मोतियां का व्यापार करने वाला साल सराय जौहरी, ये उदी हट सी जिथे अज तख्त पटना साहब जिदा आप गुरपुरब मना रहे। बड़ी पहाड़ी अज ते कोठी पई हुई महल, मरदाने ने ख्याल आया भी शायद हीरा ही होवे, इसे नू पुछ लेने जाके उस सतगुरां दे चरण छो हाथ छो होई होई रख दो तो मोरे। जदो ने परख के वेख्या ना, बस परखण दी गल है, मैं तुहानू शायद एक बचन कहा सी भाई, पहला तो हीरे लभने नहीं, लभ गए तेथों परख नहीं होनी, ते परख भी लिया तेथों कीमत नहीं पैनी। अज के आखो सतनाम गया है ना, कम रह गया उथे जी। पहला तो गुरु का प्यारा कोई साधु लभना नहीं, क्योंकि संत ना पुर पुर मे कि पिंड पिंड बैठे रब न मिले हुए। पहला तो गुरु का प्यारा कोई साधु लभना नहीं, क्योंकि संत ना पुर पुर मे कि पिंड पिंड बैठे रब न मिले हुए। हाथी तो बथेरे तुरे फिरते ने, इतने मंगते ले फिरते हैं, हरेक हाथी के मोती सिर च होंगे कि और जंगल तो हजारा मीला च जंगले जंगल पे है। हजूर साहब नुर जाओ, हिमकुंड साहब नुर जाओ, जंगले जंगल पे है, पर चंदन का दरख्त कितने हर जंगल में खड़ा नहीं। गुरमुख प्यार गिर गिर में मानक नहीं, गज गज मोती ना है, पहाड़ा दे तो लाइना लगिया पई है, कितने हर पहाड़ च मानक मिलते ने। गिर गिर में मानक नहीं, गज गज मोती ना है, चंदन तार बन बन नहीं, इस तरह संत ना पुर पुर माहे, संत के ते पिंड पिंड थोड़ो बैठे। पहला तो ने लभना नहीं, जे लभ गया तो साधु की सातों परख नहीं होनी। अज तक पछाने किसी ने संत नू आप कौन होने, प्रहलाद वर्गा संत मुड़ के जमूगा, वो बाप नहीं कहता तेन वढ देना, पछाण लिया।
ਧਰੂ ਵਰਗਾ ਭਗਤ ਜੰਮੂਗਾ ਮੁੜ ਕੇ? ਬਾਪ ਕਹਿੰਦਾ ਨਿਕਲ ਘਰ ਤੋਂ, ਚਪੇੜਾਂ ਮਾਰੀਆਂ। ਜਦੋਂ ਹੋਰਾਂ ਦੀ ਤਾਂ ਗੱਲ ਛੱਡ ਦੋ, ਸੰਤਾਂ ਦੀ ਭਗਤਾਂ ਦੀ, ਬਾਬੇ ਨਾਨਕ ਨੂੰ ਉਹਦਾ ਬਾਪੂ ਗਾਲਾਂ ਹੀ ਕੱਢਦਾ ਰਿਹਾ, ਰਾਜ ਕੇ ਆਖੋ ਸਾਧਨਾ, ਕਹਿੰਦਾ ਪੱਟੀ ਮੇਜ ਕਰਤੀ ਜੰਮ ਕੇ ਤਾਂ ਘਰ ਜਾੜ ਤਾਂ ਮੇਰਾ ਪਛਾਣ ਲਿਆ ਪਹਿਲਾਂ ਗੱਲ ਨੂੰ, ਮੋਰੀਆਂ ਚਟੋਲਾ ਨਿਕਲ ਘਰ ਤੇ ਉਜਾੜ ਤਾਂ ਮੇਰਾ। ਪਹਿਲਾਂ ਤਾਂ ਗੁਰੂ ਦਾ ਪਿਆਰਾ ਲੱਭਣਾ ਨੀ, ਲੱਭ ਗਿਆ ਤਾਂ ਇੱਥੋਂ ਪਛਾਣ ਨੀ ਹੋਣਾ, ਜੇ ਪਛਾਣ ਲਿਆ ਇੱਕ ਹੋਰ ਗੱਲ ਹੈ, ਉਹਨੇ ਜੋ ਕੁਝ ਦੇਣਾ ਤਾਂ ਇੱਥੋਂ ਲੈ ਨੀ ਆਉਣਾ। ਅੱਜ ਕੇ ਆਖੋ ਸਤਨਾਮ ਰਹਿ ਗਏ ਉੱਥੇ ਦੇ ਉੱਥੇ। ਮਹਾਂਪੁਰਸ਼ ਧਾਰਨਾ ਪੜ੍ਹਦੇ ਹੁੰਦੇ ਸੀ, ਉਹ ਜਿਹੜੇ ਕੌਡੀਆਂ ਦੇਖੋ ਪਾਈ ਲਾਲਾ ਦੀਆਂ ਜਦੋਂ ਰੱਖਿਆ ਜੌਹਰੀ ਦੇ ਮੂਹਰੇ ਲਾਲ, ਉਹਨੇ ਪਰਖ ਕੀਤੀ, ਪਰਖ ਕਰਕੇ ਅੰਦਰ ਗਿਆ, ਤਜੌਰੀ ਖੋਲੀ, ਸੋਹਣਾ ਜਿਹਾ ਥਾਲ ਲੈ ਕੇ 101 ਰੁਪਈਆ ਚਾਂਦੀ ਦਾ ਉਸ ਥਾਲ ਵਿੱਚ ਰੱਖ ਲਿਆ। ਨਾਲ ਉਹ ਹੀਰਾ ਰੱਖ ਦਿੱਤਾ, ਲਿਆ ਕੇ ਮਰਦਾਨੇ ਦੇ ਚਰਨਾਂ ਚ ਮੱਥਾ ਟੇਕਿਆ। ਕਹਿੰਦਾ ਵੇਚਣ ਵਾਲੇ ਵਪਾਰੀਆ, ਮੈਂ ਇਹਨੂੰ ਖਰੀਦ ਨਹੀਂ ਸਕਦਾ, ਮੇਰੇ ਕੋਲ ਇੰਨਾ ਧਨ ਨਹੀਂ, ਲੈ ਜਾ ਆਪਣਾ ਲਾਲ, ਆ ਪਈ ਹੈ 101 ਰੁਪਈਆ ਇਹਦੀ ਦਰਸ਼ਨੀ ਭੇਟਾ। ਮਰਦਾਨਾ ਕਹਿੰਦਾ 101 ਲਾਲ ਮੇਰਾ ਖਰੀਦਦਾ ਨਹੀਂ, ਤੇ 101 ਉਸ ਸਮੇਂ ਦਾ 101। ਜੌਹਰੀ ਨੇ ਪਤਾ ਕੀ ਆਖਿਆ ਸੀ? ਜੌਹਰੀ ਕਹਿੰਦਾ ਵੀ ਵਪਾਰੀਆ ਚੱਕੀ ਫਿਰਦਾ ਪਰ ਪਤਾ ਤੈਨੂੰ ਵੀ ਨੀ ਹੈ, ਅੱਜ
ਚੱਕੀ ਤਾਂ ਮੇਰੇ ਵਰਗੇ ਬਥੇਰੇ ਬਾਣੀ ਨੂੰ ਫਿਰਦੇ ਪਰ ਪਤਾ ਸਾਨੂੰ ਵੀ ਨੀ ਵੀ ਬਾਣੀ ਕੀ ਹੈ। ਚੱਕੀ ਤਾਂ ਮੇਰੇ ਵਰਗੇ ਸਿੱਖੀ ਨੂੰ ਬਹੁਤ ਫਿਰਦੇ ਨੇ, ਠੇਕੇਦਾਰ ਬਣੇ ਪਰ ਪਤਾ ਨੀ ਸਿੱਖੀ ਦਾ ਲੱਗਿਆ ਵੀ ਕੀ। ਚੱਕੀ ਫਿਰ ਉਹ ਚੱਕਣਾ ਕੌਣ ਹਟਾਉਂਦਾ? ਲਾਲਾ ਨੂੰ ਜਿਹੜਾ ਮਰਜ਼ੀ ਕੁੱਠੜੀ ਚ ਪਾਈ ਫਿਰ ਲਾਲਾ ਨੇ ਹਟਾਉਣਾ? ਨਹੀਂ ਨਹੀਂ, ਪਰਖਣਾ ਹੋਰ ਚੀਜ਼ ਹੈ, ਜਾਣਨਾ ਹੋਰ ਚੀਜ਼ ਹੈ, ਚੱਕੀ ਫਿਰਨਾ ਹੋਰ ਚੀਜ਼ ਹੈ। ਪਤਾ ਤੈਨੂੰ ਵੀ ਨੀ ਉਹ ਮਰਦਾਨੇ ਇਹ ਉਸ ਕਿਸਮ ਦਾ ਲਾਲ ਹੈ। ਜੇ ਸਾਡੇ ਕੋਈ ਇਹਨੂੰ ਵੇਚਣ ਆਵੇ ਨਾ, ਅਸੀਂ ਭਾਵੇਂ ਖਰੀਦੀਏ ਭਾਵੇਂ ਨਾ ਖਰੀਦੀਏ 101 ਰੁਪਈਏ ਦੀ ਦਰਸ਼ਨੀ ਭੇਟ ਦੇਣਾ ਪੈਂਦਾ। ਇਹ ਸਾਡੀ ਮਰਜ਼ਾਦਾ ਹੈ ਵਪਾਰੀਆਂ ਦੀ। ਮੈਂ ਨੀ ਖਰੀਦ ਸਕਦਾ, ਲੈ ਜਾ। ਮਰਦਾਨੇ ਨੂੰ ਤਾਂ ਅੰਤ ਦੀਆਂ ਖੁਸ਼ੀਆਂ ਹੋ ਗਈਆਂ, ਖਿੜ ਗਿਆ ਭੁੱਖ ਰਹੀ ਉਹਨਾਂ। ਕਹਿੰਦਾ ਵੀ ਗੱਲ ਬਣ ਗਈ, ਹੁਣ ਤਾਂ ਸਾਰੀ ਜ਼ਿੰਦਗੀ ਦਾ ਮੁੱਲ ਬਾਬੇ ਨੇ ਰਬਾਬ ਵਜਾਉਣ ਦਾ ਦੇ ਤਾ ਮੈਨੂੰ। ਬਸ ਮੈਂ ਤਾਂ ਉਹੀ ਲੜਦਾ ਸੀ ਵੀ ਭੁੱਖਾ ਮਾਰੀ ਜਾਂਦੇ ਫਿਰਦੇ ਜੰਗਲਾਂ ਚ ਲਈ। ਆਹ ਜਿਹੜੀ ਗੱਲ ਅੱਜ ਬਾਬੇ ਨੇ ਦਿੱਤੀ ਹੈ, ਬਸ ਕੋਲਾਂ ਤਾਰਤੀਆਂ, ਲਿਜਾ ਕੇ ਦਿਖਾਇਆ ਕਰਾਂਗੇ ਤੇ 101 ਰੁਪਇਆ ਲੈ ਦੇ ਕਰੇਂਗੇ ਅੱਜ ਖੇ ਆਖੋ ਸਤਨਾ। ਆਹ ਤੇ ਹੁਣ ਵੀ ਗੱਲੇ ਮੁੱਕ ਗਈ। ਕਹਿੰਦਾ 25-27 ਮਹੀਨੇ ਘਰ ਜਾ ਕੇ ਗੇੜਾ ਮਾਰਿਆ ਕਰੇਂਗੇ ਤੇ 10-20 ਹਜ਼ਾਰ ਰੁਪਏ ਚਾਂਦੀ ਦਾ ਦੇ ਆਇਆ ਕਰਾਂਗੇ ਤੇ ਚੀਜ਼ ਵੀ ਕੋਲ ਧਨ ਵੀ ਕੋਲ। ਅੱਜ ਖਿੜਿਆ ਹੀ ਆਉਂਦਾ। ਬਾਬਾ ਨਾਨਕ ਸਮਝਦਾ ਸੀ ਵੀ ਤੀਜਾ ਗੇੜਾ ਇਹਦੇ ਉੱਤੇ ਲੱਤਾਂ ਫੁੱਲੀਆਂ ਹੋਣੀਆਂ ਚਾਹੀਦੀਆਂ ਸੀ, ਪਸੀਨਾ ਇਹਨੂੰ ਆਇਆ ਹੋਣਾ ਚਾਹੀਦਾ ਸੀ, ਤੀਜੇ ਗੇੜੇ ਨੂੰ ਭੇਜਿਆ ਛਲਾਂਗਾ ਮਾਰਦਾ ਹੁੰਦੇ ਹੈ। ਬਾਬੇ ਨੂੰ ਤਾਂ ਪਤਾ ਸੀ ਕਿਹੜੇ ਮਰਦਾਨੇ ਆ। ਬੜਾ ਖੁਸ਼ ਸੀ, ਅੱਜ ਬੜਾ ਚੰਗਾ ਸ਼ਹਿਰ ਸੀ ਨਾ। ਕਹਿੰਦਾ ਸ਼ਹਿਰ ਮਾੜਾ ਚੰਗਾ ਹੋਵੇ ਮਾੜਾ ਹੋਵੇ ਪਵੇ ਖੂਹ ਚ, ਪਰ ਜਿਹੜੀ ਆਹ ਤੁਸੀਂ ਵਸਤੂ ਦਿੱਤੀ ਹੈ, ਤਾਰਤੀਆਂ ਕੁਲਾਂ ਮੇਰੀਆਂ, ਰੱਖ ਤਾਂ ਪਰਨਾ ਬੰਨਿਆ 101 ਰੁਪਈਆ ਮੂਹਰੇ। ਮਹਾਰਾਜ ਕਹਿੰਦੇ ਇਹ ਕੀ ਹੋ? ਕਹਿੰਦਾ ਮਹਾਰਾਜ ਤੁਹਾਡੇ ਲਾਲ ਦੀ ਦਰਸ਼ਨੀ ਭੇਟ ਹੈ, ਮੈਂ ਤਾਂ ਉਹੀ ਸੁੱਕੇ ਟੁਕੜਾ ਖਾਤਰ ਤੁਹਾਡੇ ਨਾਲ ਲੜੀ ਜਾਂਦਾ ਸੀ, ਅੱਜ ਪਤਾ ਲੱਗਿਆ ਵੀ ਕੀਰਤਨ ਦੀ ਕੀਮਤ ਦੇ ਦਿੱਤੀ ਬਾਬੇ ਨੇ। ਬੜਾ ਆਨੰਦ ਮਰਦਾਨੇ ਨੂੰ ਕਹਿੰਦੇ ਚੱਕੋ ਇਹਨੂੰ ਹੋਣੀ ਜਾਂ ਮੁੜ ਕੇ ਆਉਦਾ। ਉਹਨੂੰ ਕਹੋ ਆ ਤਾਂ ਲਾਲ ਮੁੱਲ ਲੈ ਲਵੇ, ਇਹ ਆਪਣਾ 100 ਰੁਪਇਆ ਵਾਪਸ ਲੈ ਲਵੇ। ਬਸ ਸਾਰੀ ਖੁਸ਼ੀ ਹੋ ਗਈ, ਮਿੱਟੀ ਚ ਮਿਲ ਗਈ ਉਹ ਬਾਬਿਆਂ ਲਈ ਫਿਰਦਾ ਉਜਾੜਾਂ ਚ ਕਾਹਨੂੰ ਮੋੜਦਾ 101 ਰੁਪਇਆ, ਨਿਆਣੇ ਨਿੱਕੇ ਖਾਣਗੇ। ਨਹੀਂ ਕਹਿੰਦੇ ਮੋੜ ਕੇ, ਹੁਣ ਬਚਨ ਮੰਨਣ ਵਾਲਾ ਸੀ ਜੇ ਕਿਤੇ ਆਪਣੇ ਵਰਗੇ ਨੂੰ ਮੋੜ ਦਿੰਦੇ। ਪਹਿਲਾਂ ਤਾਂ ਊਈ ਨਾ ਕੋਲ ਬੈਠਦਾ, ਪਹਿਲਾਂ ਤਾਂ ਦੱਸਣਾ ਹੀ ਨੀ ਸੀ ਵੀ 101 ਮਿਲਿਆ, 51 ਹੀ ਦੱਸਣੇ। 1/2 ਹਿੱਸਾ ਤਾਂ ਰਸਤੇ ਚ ਗਿਆ ਸੀ, ਜੇ 10 ਵੀ ਦਿੰਦੇ ਤੇ ਆਪਾਂ ਮੋੜ ਨੀ ਸੀ ਤੁਰਨ, ਜੇ ਤੁਰ ਵੀ ਪੈਂਦੇ ਤਾਂ ਰਸਤੇ ਚ ਦੱਬ ਕੇ ਮੁੜੇ ਆਉਂਦੇ ਵੀ ਮੋੜਿਆ ਕੱਢ ਲੇਗੇ ਕੱਲ ਨੂੰ ਆਖੇ। ਪਰ ਉਹ ਸੀ ਗੁਰੂ ਦਾ ਸਿੱਖ, ਬਚਨ ਮੰਨਣ ਵਾਲਾ। ਭਾਵੇਂ ਔਖਾ ਹੀ ਹੋਇਆ ਤੇ ਔਖੇ ਹੋਏ ਮੈਨੂੰ ਤਾਂ ਸਿੱਖੀ ਕਮਾ ਨਹੀਂ ਹੋਣੀ, ਨਾਲੇ ਸੁਖੀ ਵੀ ਰਹੋ ਤੇ ਨਾਲੇ ਸਿੱਖ ਵੀ ਬਣ ਜਾਓ। ਨਹੀਂ ਇੱਥੇ ਤਾਂ ਇੱਕੋ ਗੱਲ ਹੈ, ਜੇ ਸਿੱਖੀ ਕਮਾਉਣੀ ਹੈ ਉਹ ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। Yeah.
ਨੂੰ ਸਿੱਖ ਨੂੰ ਇਹ ਸ਼ਬਦ ਬਣਿਆ ਕਿੱਥੋਂ? ਮੁਰਦੇ ਤੋਂ। ਜਿਉਂਦਾ ਵੀ ਸਿੱਖ ਨਾ, ਮੁਰਦਾ ਹੋਏ ਮਰੀਦ ਨਾ ਗੱਲੀ ਗੋਲ। ਮੁਰਦੇ ਤੋਂ ਮਰੀਦ ਸ਼ਬਦ ਬਣਿਆ। ਭਾਈ ਸੰਤੋਖ ਸਿੰਘ ਜੀ ਨੂੰ ਪੜ੍ਹੋ, ਉਹ ਕਹਿੰਦੇ ਗੁਰੂ ਗੋਰ ਮੈਂ ਕਰੇ ਸਮਾਈ, ਗੁਰੂ ਦੀ ਦੇਹ ਕਬਰ ਹੈ ਤੇ ਕਬਰ ਵਿੱਚ ਕੌਣ ਸਮਾਉਂਦਾ ਹੁੰਦਾ? ਮੁਰਦਾ। ਜਿਉਂਦਾ ਤਾਂ ਕਬਰ ਵਿੱਚ ਪੈ ਨਹੀਂ ਸਕਦਾ। ਗੁਰੂ ਵਿੱਚ ਤਾਂ ਸਮਾਵੇਗਾ ਜੇ ਮੁਰਦਾ ਜੀਵਤ ਮ੍ਰਿਤਕ ਹੋਏ। ਉਹ ਸਾਥੋਂ ਬਣ ਨਹੀਂ ਹੁੰਦਾ। ਜੀਵਤ ਮ੍ਰਿਤਕ ਹੈ ਕੀ? ਤੇਰੇ ਰੋਮ ਰੋਮ ਵਿੱਚੋਂ ਹੋਵੇਂ ਨਿਕਲ ਜਾਵੇ, ਅੱਜ ਕੇ ਆਖੋ ਸਤ। ਬਸ ਸਮਾ ਗਿਆ ਗੁਰੂ ਨੇ, ਤੁਰ ਪਿਆ ਤੇ ਜਾ ਕੇ ਕਹਿੰਦਾ ਬਈ ਮੇਰੇ ਗੁਰੂ ਨੇ ਆਖਿਆ ਯਾ ਤੇ ਮੁੱਲ ਲੈ ਲਿਆ, 101 ਰੁਪਈਆ ਵਾਪਸ ਲੈ। ਦੇਖੋ ਪ੍ਰਚਾਰ ਦਾ ਸਾਧਨ, ਅੱਜ ਵੀ ਸਾਧਨ ਹੈ ਪ੍ਰਚਾਰ ਤੇ। ਗੱਲਾਂ ਕਰੀ ਜਾਂਦੇ ਬੈਠੇ, ਕਹਿੰਦੇ ਜੀ ਸਿੱਖੀ ਦਾ ਪ੍ਰਚਾਰ ਨਹੀਂ ਹੁੰਦਾ, ਸਿੱਖੀ ਦਾ ਪ੍ਰਚਾਰ ਨਹੀਂ ਹੁੰਦਾ। ਤੇ ਉਹਨਾਂ ਨੂੰ ਪੁੱਛਿਆ ਕਰੋ ਕਿ ਕਰਾਉਣਗੇ ਪਾਕਿਸਤਾਨ ਵਾਲੇ, ਚੀਨ ਵਾਲੇ ਕਰਾਉਣਗੇ? ਉਹ ਕਰਾਉਗਾ, ਤੁਸੀਂ ਸਿੱਖ ਨਹੀਂ ਹੈ, ਸਿੱਖ ਤੁਸੀਂ ਤਾਂ ਪ੍ਰਚਾਰ ਕਰਾਉਣਗੇ ਲੈਣ ਵਾਲੇ। ਜਿਹੜੇ ਤੁਸੀਂ ਗੱਲਾਂ ਕਰਦੇ ਹੋ ਸਿੱਖੀ ਦਾ ਪ੍ਰਚਾਰ ਨਹੀਂ ਹੁੰਦਾ, ਕਰਾਊਗਾ ਕੌਣ? ਤੁਸੀਂ ਕਰਾਓਗੇ ਤਾਂ ਤੁਹਾਨੂੰ ਸਿੱਖੀ ਦਾ ਪ੍ਰਚਾਰ ਹੋਊ ਨਾ। ਤੁਸੀਂ ਹਾਲ ਤੁੰਬੇ ਵਾਲਿਆਂ ਦਾ ਕਰਾ ਲਓ, ਅੱਜ ਖੇ ਆਖੋ ਸਾਧ, ਤੁਸੀਂ ਕਾਹਦਾ ਅਜੇ ਪ੍ਰਚਾਰ ਕਰੋ। ਆ ਦੇਖੋ ਜਿਹਨਾਂ ਦੇ ਪ੍ਰਚਾਰ ਕਰੇ ਸਾਲਾਂ ਵਿੱਚ ਕਰੋੜਾਂ ਤੱਕ ਗਿਣਤੀ ਚਲੀ ਗਈ। ਇਹ ਮਨਮਤੀਆਂ ਦਾ ਪ੍ਰਚਾਰ ਕਿਹਨੇ ਕੀਤਾ? ਉਹਨਾਂ ਨੇ ਆਪ ਕੀਤਾ। ਪੰਜ ਪੰਜ ਕਿਲੋਮੀਟਰ ਤੇ ਸੈਂਟਰ ਜੜ ਤੇ ਉਹਨਾਂ ਨੇ। ਐਵੇਂ ਨਾ ਨਿੰਦੀ ਜਾਇਆ ਕਰੋ, ਗੁਣ ਦੇਖੋ ਕਿਸੇ ਦਾ। ਉਹਨਾਂ ਨੇ ਕਮਲ ਕਸਾ ਲਾਇਆ ਹੋਇਆ, ਇੱਕ ਇੱਕ ਸੇਵਕ ਨੇ ਆਪਣੇ ਧਰਮ ਨੂੰ ਵਧਾਉਣ ਦਾ, ਤੇ ਆਪਾਂ ਨੇ ਖੋਲਿਆ ਹੋਇਆ ਅੱਜ ਕੇ ਆਖੋ ਸਤਨਾਮ ਬਥੇਰਾ, ਜਿੰਨੇ ਕ ਵੱਧ ਗਏ ਬਸ ਹੋਰ ਨੀ ਪਤਾ। ਉਹਨਾਂ ਦਾ ਤਾਂ ਇੱਕ ਚੇਲਾ ਬਣ ਜਾਵੇ ਪਿੰਡ ਚ, ਉਹਨੂੰ ਨੀਂਦ ਨੀ ਆਉਂਦੀ ਜਦ ਤੱਕ ਦਸ ਨਾ ਬਣਾ ਲਵੇ। ਤੇ ਇੱਥੇ ਅੰਮ੍ਰਿਤਧਾਰੀ ਨੂੰ ਜਿਹਨੇ ਅੰਮ੍ਰਿਤ ਛਕਿਆ, ਮੈਂ ਫਿਕਰ ਹੀ ਨੀ ਵੀ ਕਿਸੇ ਹੋਰ ਨੂੰ ਵੀ ਛਕਾਵਾਂ। ਪ੍ਰਚਾਰ ਕਰਾਊਗਾ ਕੌਣ? ਪ੍ਰਚਾਰ ਆਪਾਂ ਨੇ ਕਰਨਾ, ਉਹਦਾ ਕੋਈ ਸਾਧਨ ਹੋਣਾ ਚਾਹੀਦਾ। ਹਾਂ, ਪੁਰਾਣੀਆਂ ਗੱਲਾਂ ਸੁਣ ਸੁਣ ਕੇ, ਕਥਾ ਕਹਾਣੀਆਂ, ਅੱਜ ਦਾ ਬੋਧੀ ਸਿੱਖ ਬੱਚਾ ਤੇ ਬੱਚੀ ਸਿੱਖ ਨਹੀਂ ਬਣ ਸਕਦੇ ਜਦ ਤੱਕ ਉਹਨੂੰ ਗੁਰਬਾਣੀ ਨੂੰ ਸਾਇੰਟਿਫਿਕ ਟੈਕਨੋਲੋਜੀ ਦੇ ਨਾਲ ਨਾ ਸਮਝਾਇਆ ਜਾਵੇ। ਜਿਸ ਚੀਜ਼ ਦਾ ਯੁੱਗ ਹੈ ਅੱਜ, ਅਸੀਂ ਪੁਰਾਣੀਆਂ ਜੁਆਇਣਾ ਖੜਾ ਕੇ ਤਾਪ ਤਾਰਨਾ ਚਾਹੁੰਦੇ ਹਾਂ। ਹੁਣ ਤਾਂ ਟੈਰਾ ਮਾਈਸੀਨ ਵੀ ਕੰਮ ਨਹੀਂ ਕਰਦੀ, ਅੱਜ ਖੋਲ ਸਕਦਾ। ਉਹ ਸਮਾਂ ਸੀ ਜਦ ਪੁੱਜੀ ਚ ਬੁੜੀ ਜੁਆਇਣ ਵਾ ਕੇ ਪਲਾਜ਼ਮੇ ਸੀ ਤਾਂ ਤਾਪ ਛੱਡ ਜਾਂਦਾ ਸੀ। ਹੁਣ ਤਾਂ CMC ਵਾਲੇ ਕਹਿੰਦੇ ਵੀ ਲੈ ਜਾਓ, ਸਾਨੂੰ ਨੀ ਪਤਾ ਵੀ ਕਿਹੜਾ ਤਾਪ ਹੈ। ਹੁਣ ਜੁਆਇਣ ਕਿੱਥੇ ਤਾਪ ਤਾਰੇ? ਸਾਧਨ ਵਰਤੋ, ਬਾਬੇ ਨਾਨਕ ਨੇ ਸਾਧਨ ਵਰਤਿਆ, ਮੋੜਿਆ ਉਹਦਾ 100 ਰੁਪਈਆ। ਜਦ ਸੇਖ ਸਾਲ ਸਰਾਏ ਜਵਰੀ ਨੇ ਸੁਣਿਆ, ਉਹ ਐਸਾ ਕੌਣ ਗੁਰੂ ਆ ਗਿਆ ਜਿਹੜਾ 101 ਰੁਪਈਆ ਮੋੜ ਦੇਵੇ? ਮਰਦਾਨਿਆ ਦੱਸ ਉਹ ਕੌਣ ਹੈ? ਦੱਸ ਦਿੱਤਾ ਉਹ ਨਾਨਕ ਨਿਰੰਕਾਰ ਹੈ। ਬਾ ਭੁੱਲ ਗਿਆ ਹੀਰਾ, ਭੁੱਲ ਗਿਆ 100 ਰੁਪਈਆ, ਬਣਾਏ ਪ੍ਰਸ਼ਾਦੇ, ਆਪਣੇ ਗੋਲੇ ਨੂੰ ਨੌਕਰ ਨੂੰ ਮਾਰੀ ਹਾਕ। ਉਹਦਾ ਨਾਮ ਸੀ ਅਦਰਕਾ, ਇਹਦਾ ਨੌਕਰ ਸੀ ਰੱਖਿਆ ਹੋਇਆ, ਸ਼ਾਹੂਕਾਰ ਸੀ ਨਾ। ਉਹਦੇ ਸਿਰ ਤੇ ਚਰਕਾਤਾ ਪਦਾਰਥਾਂ ਦਾ ਭਰਿਆ ਹੋਇਆ ਟੋਕਰਾ, ਤੇ ਆਪ ਤੁਰ ਪਿਆ ਅੱਗੇ ਅੱਗੇ ਮਰਦਾਨਾ ਨਾਲ ਜਾਂਦਾ ਗੰਗਾ ਦੇ ਕੰਢੇ ਪਟਨਾ ਸ਼ਹਿਰ ਜਾ ਕੇ ਮੱਥਾ ਟੇਕਿਆ, ਅਕੋਰਨ ਭੇਟਾਂ ਰੱਖੀਆਂ, ਬੇਨਤੀ ਕੀਤੀ, ਸਤਿਗੁਰ ਛਕੋ ਭੋਜ ਬਖਸ਼ ਲਓ ਮੈਨੂੰ। ਉੱਥੇ ਕੀ ਗੱਲ ਆਖੀ ਸੀ ਫਿਰ ਬਾਬੇ ਨਾਨਕ ਨੇ? ਸੁਣ ਸਾਲਸ ਤੂੰ ਜੋਹਰੀ, ਆਪਣਾ ਮੂਲ ਪਛਾਣ। ਇੱਕੋ ਤੀਰ ਮਾਰਿਆ ਬਾਬੇ ਨਾਨਕ ਨੇ, ਉਹ ਜੋਹਰੀਆ ਪੱਥਰਾਂ ਨੂੰ ਪਰਖਣਾ ਤਾਂ ਤੈਨੂੰ ਬਹੁਤ ਆਉਂਦਾ, ਕਦੇ ਆਪਣੇ ਆਪ ਨੂੰ ਵੀ ਪਰਖ ਲਿਆ। ਬਸ ਇੱਕੋ ਤੀਰ ਬਥੇਰਾ ਪੂਰੇ ਸਾਲ, ਕਿਤੇ ਪੱਥਰਾਂ ਨੂੰ ਪਰਖਦਾ ਹੀ ਨਾ ਲੰਘ ਜੀ। ਆਪਾਂ ਥੋੜੇ ਨੂੰ ਪਰਖਦੇ, ਤੁਰ ਪੋ ਸੜਕ ਤੇ, ਇਹਦੀ ਪੱਗ ਕਹੀ ਜੀ ਬੰਨੀ ਵੀ ਹੈ, ਇਹਨੇ ਜੁੱਤੀ ਕਹੀ ਜੀ ਪਾਈ ਹੈ, ਨਾਲੇ ਆਪ ਢਿੱਲਵਾਂ ਹੀ ਖੜਾ ਹੁੰਦਾ। ਜੇ ਕੋਈ ਕੋਲ ਨੂੰ ਲੰਘ ਜਾਵੇ ਨਾ, ਕਹੂਗਾ ਇਹ ਕਿੱਧਰ ਫਿਰਦਾ? ਫਿਰ ਢਿੱਲਵਾਂ ਹੀ ਤੂੰ ਕਿਹੜਾ, ਢਿੱਲਵਾਂ ਹੀ ਉਹ ਫਿਰਦਾ ਅੱਜ ਖੇ ਆ। ਪਰ ਤੇਰੇ ਮੂੰਹ ਚੋਂ ਨਿਕਲੂਗਾ ਕਿੱਧਰ? ਨਾਲੇ ਦੋ ਇੱਕੋ ਜਗ੍ਹਾ ਤੇ ਖੜੇ, ਉਹ ਪਾਕਿਸਤਾਨ ਫਿਰਦਾ ਵੀ ਤੂੰ ਢਿੱਲਵਾਂ ਖੜਾ।
ਤੇ ਕਿੱਧਰ ਫਿਰਦੇ ਨੇ ਦੇਖੋ। ਜੁੱਤੀ ਉਹਦੀ ਕਹੀ ਦੀ ਪਾਈ ਵੀ ਹੈ ਤੇ ਚਰਮਸ ਤੈਨੂੰ ਹੋ ਰਹੇ ਨੇ, ਜੁੱਤੀ ਕਹੀ ਦੀ ਪਾਈ, ਪੱਗ ਉਹਨੇ ਬੰਨੀ, ਡੇਢ ਘੰਟਾ ਲਾਇਆ ਹੋਣਾ ਸ਼ੀਸ਼ੇ ਮੂਹਰੇ ਤੇ ਰੰਗਾਈ ਹੋਣੀ, ਤੈਨੂੰ ਕੀ ਤਕਲੀਫ ਹੋ ਗਈ। ਬਸ ਪਰਖਦੇ ਹੀ ਚਲੇ ਗਏ ਦੁਨੀਆਂ ਨੂੰ, ਸਾਰੀ ਜ਼ਿੰਦਗੀ ਹੋਰਾਂ ਨੂੰ ਪਰਖਦੇ ਦੀ ਲੰਘ ਜਾਣੀ ਹੈ, ਕੱਖ ਨੀ ਸਿਮਰਨਾ। ਇੱਕ ਮਿੰਟ ਕਿਤੇ ਆਪਣੇ ਵੱਲ ਝਾਤੀ ਮਾਰ ਲੈ ਕਿ ਮੈਂ ਕਿਹੋ ਜਾਏ, ਬਸ ਅਲਾਜ ਹੋ ਗਿਆ। ਅੱਜ ਜਿੱਥੇ ਅੱਡੇ ਤੇ ਜਾਓ, ਦੁਕਾਨ ਤੇ ਜਾਓ, ਦਸ ਬੰਦੇ ਜਿੱਥੇ ਤੁਸੀਂ ਬੈਠਦੇ ਹੋ ਨਾ, ਬਾ ਇੱਕੋ ਚਰਚਾ ਚੱਲਦੀ ਹੈ, ਪਤਾ ਨੀ ਕਹਿੰਦੇ ਜੱਗ ਨੂੰ ਕੀ ਹੋ ਗਿਆ, ਪਤਾ ਨੂੰ ਕਹਿੰਦੇ ਲੋਕਾਂ ਨੂੰ ਕੀ ਹੋ ਗਿਆ, ਪਤਾ ਨੀ ਕਹਿੰਦੇ ਜ਼ਮਾਨੇ ਨੂੰ ਕੀ ਹੋ ਗਿਆ। ਉਹਨਾਂ ਨੂੰ ਪਿਆਰ ਨਾਲ ਹੱਥ ਬੰਨ ਕੇ ਪੁੱਛਿਆ ਕਰੋ ਵੀ ਤੁਸੀਂ ਚੰਦਰਮਾ ਤੇ ਰਹਿਣ ਲੱਗ ਗਏ, ਤੁਸੀਂ ਕਹਿੰਦੇ ਹੋ ਜੱਗ ਨੂੰ ਕੀ ਹੋ ਗਿਆ, ਤੁਸੀਂ ਜੱਗ ਚ ਨੀ ਰਹਿੰਦੇ, ਕਰੋਗੜ ਤੇ ਸਵਾਰ ਰਹਿੰਦੇ ਤੁਸੀਂ, ਇਸ ਧਰਤੀ ਤੇ ਉਤਰਦੇ ਹੀ। ਕਹਿਣਗੇ ਲੋਕਾਂ ਨੂੰ ਪਤਾ ਨੀ ਕੀ ਹੋ ਗਿਆ, ਜਿਸ ਤਰ੍ਹਾਂ ਆਪ ਲੋਕ ਹੀ ਨਹੀਂ ਹੁੰਦੇ, ਸਾਰੀ ਜ਼ਿੰਦਗੀ ਲੰਘ ਜਾਣੀ ਹੈ ਲੋਕਾਂ ਨੂੰ ਵੇਖਦੇ, ਕੱਖ ਨੀ ਸਿਮਰਨਾ। ਇੱਕ ਮਿੰਟ ਚ ਇਲਾਜ ਹੋਜੂ ਜੇ ਕਿਸੇ ਨੇ ਕਰਨਾ, ਜਿੱਦਣ ਤੇਰੇ ਅੰਦਰੋਂ ਆਵਾਜ਼ ਆ ਗਈ ਪਤਾ ਨੀ ਮੈਨੂੰ ਕੀ ਹੋ ਗਿਆ, ਬਸ ਹੋ ਗਿਆ ਇਲਾਜ। ਗੁਆਂਢੀਆਂ ਨੂੰ ਗਵੱਟੀਆਂ ਦਿੱਤੇ ਤੇ ਤੇਰਾ ਤਾਪ ਥੋੜਾ ਉਤਰਨ ਲੱਗਿਆ, ਬਈ ਗੁਆਂਢੀਆਂ ਦੇ ਟੀਕੇ ਲਾ ਕੇ ਤੇਰਾ ਬੁਖਾਰ ਕਿਵੇਂ ਉਤਰ ਜੂਗਾ। ਗੱਲ ਉਦਣ ਬਣਨੀ ਹੈ ਜਿੱਦਣ ਪਤਾ ਲੱਗ ਗਿਆ ਕਿ ਮੈਨੂੰ ਇਹ ਕੁਛ ਹੋਇਆ ਹੋਇਆ, ਬਸ ਆਨੰਦ ਆ ਗਿਆ। ਉਹ ਜੋੜੀਆ ਪੱਥਰ ਪਰਖਦਾ ਨਾ ਲੰਘ ਜੀ, ਕਦੇ ਆਪਣੇ ਆਪ ਨੂੰ ਵੀ ਪਰਖੇ, ਚਰਨਾਂ ਤੇ ਟਹਿ ਪਿਆ, ਕਹਿਣ ਲੱਗਾ ਸਤਿਗੁਰ ਇਹ ਪੱਥਰ ਪਰਖਣੇ ਤਾਂ ਕਿਸੇ ਨੇ ਦੱਸੇ ਸੀ, ਇਹ ਕਿਹੜਾ ਆਪ ਆ ਗਿਆ, ਹੁਣ ਤੂੰ ਆਪੇ ਨੂੰ ਪਰਖਣਾ, ਤੂੰ ਦੱਸ ਦੇ ਮੈਂ ਕੌਣ। ਇੱਥੇ ਜਿਹੜੀ ਗੱਲ ਪੜ੍ਹਨਾ ਸਾਹਿਬ ਹੋਈ ਨਾ ਬਈ, ਉਹ ਪਿਆਰ ਨਾਲ ਸੁਣ ਲਓ, ਪਿਆਰ ਦੇ ਨਾਲ ਕਿਹੜੀ ਗੱਲ ਹੋਈ ਉੱਥੇ। ਗੁਰੂ ਨਾਨਕ ਕਹਿੰਦੇ ਜੌਹਰੀਆ ਵੇਖਣਾ ਹੈ ਆਪਣਾ ਆਪ, ਪਰਖਣਾ ਆਪਣੇ ਆਪ ਨੂੰ। ਕਹਿੰਦੇ ਫਿਰ ਇੱਕ ਕੰਮ ਕਰਨਾ ਪਊ। ਕਹਿੰਦੇ ਜੀ ਜੋ ਕਹੋ। ਸਤਿਗੁਰ ਕਹਿੰਦੇ ਆ ਜੀ ਤਾਂ ਟੋਕਰਾ ਚਕਾਇਆ ਰੋਟੀਆਂ ਦਾ ਕੌਣ ਹੈ? ਇਹ ਕਹਿੰਦਾ ਮੇਰਾ ਗੋਲਾ ਹੈ ਜੀ, ਨੌਕਰ। ਕਹਿੰਦੇ ਏਦਾਂ ਕਰ ਫਿਰ ਇਹਦੇ ਚਰਨਾਂ ਤੇ ਸਿਰ ਧਰ, ਅੱਜ ਕੇ ਆਖੋ ਸਰ, ਅੱਜ ਇੱਥੇ ਗੁਰਪੁਰਬ ਆਪਾਂ ਨੇ ਮਨਾਉਣਾ ਅੱਜ। ਜੇ ਤੇਰਾ ਗੋਲਾ ਹੈ ਨਾ, ਇਹਦੇ ਚਰਨਾਂ ਤੇ ਸਿਰ ਧਰ ਜੇ ਆਪਣੇ ਆਪ ਨੂੰ ਪਰਖਣਾ, ਬਸ ਇਹੀ ਪਰਖ ਹੈ। ਉੱਥੇ ਖੜੇ ਹੋ ਜਾਇਓ, ਦੁਆਨ ਤੋਂ ਬਾਅਦ ਰਾਤ ਨੂੰ ਉੱਪਰ ਨੂੰ ਵੇਖਣ ਲੱਗ ਜਾਇਓ, ਕਰੋੜਾਂ ਕੋ ਯੋਜਨ ਦੂਰ ਹੈ ਤਾਰੇ, ਉਹ ਦੇਖਣਗੇ। ਆਕਾਸ਼ ਦਿਖੂਗਾ, ਚੰਦਰਮਾ ਦਿਖੂਗਾ, ਪਰ ਜਿੰਨਾ ਚਿਰ ਤੇਰੀ ਉੱਪਰ ਨੂੰ ਨਿਗਾਹ ਹੈ ਨਾ, ਤੇਰੇ ਸਰੀਰ ਦਾ ਤੈਨੂੰ ਰੋਮ ਵੀ ਨਹੀਂ ਦੇਖਣਾ, ਇੱਕ ਇੰਚ ਵੀ ਜਗ੍ਹਾ ਤੈਨੂੰ ਆਪਣੀ ਨਹੀਂ ਦਿਖੂਗੀ, ਸਭ ਕੁਝ ਪਰਾਇਆ ਦਿਖੂਗਾ। ਇੱਕ ਫਾਰਮੂਲਾ ਵਰਤ ਲੈ, ਆਪਣੀਆਂ ਹੀ ਅੱਖਾਂ ਨੂੰ ਆਪਣੇ ਪੈਰਾਂ ਵੱਲ ਦੇਖਣ ਲੱਗ ਜਾ ਤੇ ਸਾਰਾ ਹੀ ਸਰੀਰ ਦੇਖਣ ਲੱਗ ਜੂਗਾ, ਜਿੱਥੇ ਆਖੋ ਸਭ। ਇੱਥੇ ਤਾਂ ਫਾਰਮੂਲਾ ਇੱਕ, ਇੱਥੇ ਤਾਂ ਫਾਰਮੂਲਾ ਭਾਈ ਗੁਰਦਾਸ ਨੇ ਲਿਖ ਦਿੱਤਾ, ਪਹਿਰੀ ਪਵਣਾ ਜਗ ਵਰਤਾਇਆ ਉਲਟਾ ਖੇਲ ਪਿਆਰੇ ਦਾ, ਪਵਣਾ ਜਗ ਵਰਤਾਇਆ ਉਲਟਾ ਖੇਲ ਪਿਆਰੇ ਦਾ, ਬੋਲਿਆ ਕਰੋ ਭਾਈ ਸਾਰੇ,
ਬਾਗ ਤੇ ਪਟਨਾ ਸ਼ਹਿਰ ਦੇ ਲੋਕ ਖੜੇ ਨੇ, ਸਾਰਿਆਂ ਦੇ ਸਾਹਮਣੇ ਆਪਣੇ ਨੌਕਰ ਦੇ ਚਰਨਾਂ ਤੇ ਸੀਸ ਧਰ। ਸਤਿਗੁਰ ਕਹਿੰਦੇ ਚੱਲ ਚੱਲੀਏ ਹੁਣ ਘਰ ਨੂੰ। ਜੈਤਮਲ ਦੇ ਸਥਾਨ ਤੋਂ ਉੱਠ ਕੇ ਫਿਰ ਇਹਦੀ ਕੋਠੀ ਵਿੱਚ ਗਏ ਮਹਾਰਾਜ, ਬੜੀ ਸੇਵਾ ਕੀਤੀ, ਗਿਆਨ ਉਪਦੇਸ਼ ਦੀ ਪ੍ਰਾਪਤੀ ਕੀਤੀ। ਤੇ ਜਦੋਂ ਮਹਾਰਾਜ ਤੁਰਨ ਲੱਗੇ ਕਹਿੰਦਾ ਨਹੀਂ ਜਾਣ ਦੇਣਾ, ਫਿਰ ਅਟਕ ਗਏ ਮਹਾਰਾਜ। ਇੱਕ ਦਿਨ ਫਿਰ ਤੁਰਨ ਲੱਗੇ ਕਹਿੰਦੇ ਜੀ ਨਹੀਂ ਜਾਣਾ ਕਿੱਥੇ ਹੁਣ। ਤੀਜੀ ਵਾਰ ਜਦੋਂ ਤੁਰਨ ਲੱਗੇ ਕਹਿਣ ਲੱਗੇ ਲੈ ਵੀ ਜੌਹਰੀਆ ਹੁਣ ਨਾ ਅਟਕਾਈ, ਹੁਣ ਅਸੀਂ ਅਟਕਣਾ। ਬੜਾ ਲੰਮਾ ਸਫ਼ਰ ਹੈ ਤਾਂ ਪਹਿਲੀ ਉਦਾਸੀ ਅਜੇ। ਸਤਿਗੁਰਾਂ ਨੂੰ ਕਹਿੰਦਾ ਮੈਂ ਜਾਣਾ ਜੇ ਤਾਂ ਇੱਕ ਮੈਨੂੰ ਇੱਕ ਮੰਗ ਹੈ ਸਿਰਫ। ਕਹਿੰਦੇ ਮੰਗਾਂ ਜਿੰਨੀਆਂ ਮਰਜ਼ੀ ਮੰਗ। ਕਹਿੰਦਾ ਮੈਨੂੰ ਐਂ ਦੱਸ ਦੋ ਵੀ ਮੁੜ ਕੇ ਕਦ ਆਉਂਗੇ, ਅੱਜ ਕੇ ਕੋਲ ਸਾਥ ਮੈਂ ਚਲੇ ਜਾ, ਮੁੜ ਕੇ ਕਦ ਆਉ। ਬਾਬਾ ਨਾਨਕ ਕਹਿੰਦਾ ਜੌਹਰੀਆ ਮੁੜ ਕੇ ਨੀ ਆਉਣਾ, ਵੀ ਇਹ ਨੀ ਬਚਨ ਕਰਨਾ, ਮੁੜ ਕੇ ਨੀ ਆਉਣਾ। ਪਤਾ ਫਿਰ ਚਰਨ ਫੜ ਕੇ ਹੰਝੂਆਂ ਨਾਲ ਚਰਨ ਧੋ ਕੇ ਸਤਿਗੁਰ ਨਾਨਕ ਦੇ ਕੀ ਗੱਲ ਆਖੀ ਸੀ। ਕਹਿੰਦਾ ਸਤਿਗੁਰ ਜੇ ਮੁੜ ਕੇ ਨੀ ਆ ਹੋਣਾ ਫਿਰ ਜਾਣਾ ਹੀ ਕਾਹਨੂੰ ਹੈ, ਅੱਜ ਕੇ ਆਖੋ ਸਾਧਨਾ, ਫਿਰ ਤਾਂ ਗੱਲ ਬਣ ਗਈ। ਜੇ ਆ ਨਹੀਂ ਹੋਣਾ ਤਾਂ ਜਾਣਾ ਹੀ ਕਾਹਨੂੰ। ਜਦ ਚਰਨ ਨਾ ਛੱਡੇ ਧੰਨ ਗੁਰੂ ਨਾਨਕ ਕਹਿੰਦੇ ਜੌਹਰੀਆ ਲੈ ਫਿਰ ਬਚਨ ਸੁਣ। ਜਦ ਮੈਂ ਦਸਵੇਂ ਜਾਮੇ ਵਿੱਚ ਆਊਂਗਾ ਤੇ ਤੇਰੇ ਘਰੇ ਆਊਂਗਾ, ਅੱਜ ਕੇ ਆਖੋ ਹੁਣ ਜਾਣ ਦੇ ਕਰ ਲੈਣ ਦੇ ਕੰਮ। ਜਦ ਮੇਰਾ ਦਸਵਾਂ ਜਾਮਾ ਪ੍ਰਗਟ ਹੋਊਗਾ ਆਹੀ ਤੇਰੀ ਕੋਠੀ ਹੋਊਗੀ, ਇਹੀ ਤੇਰਾ ਮਕਾਨ ਹੋਊਗਾ। ਗੁਰੂ ਨਾਨਕ ਦਾ ਕੀਤਾ ਹੋਇਆ ਬਚਨ ਸਾਲਸਰਾਏ ਜੌਹਰੀ ਨਾਲ ਜਦੋਂ ਨੌਵੇਂ ਪਾਤਸ਼ਾਹ ਸੰਸਾਰ ਨੂੰ ਤਾਰਨ ਤੁਰੇ, ਮੋਰ ਪਿਤ ਪੂਰਬ ਕੀ ਇਸ ਪੈਨ ਭਾਂਤ ਭਾਂਤ ਕੇ ਤੀਰਥ ਨਨ, ਜਬ ਹੀ ਜਾਤ ਤ੍ਰਿਵੈਣੀ ਭੈ ਛੇ ਮਹੀਨੇ ਗਿਆਰਾਂ ਦਿਨ। ਨੌਵੇਂ ਪਾਤਸ਼ਾਹ ਨੇ ਤ੍ਰਿਵੈਣੀ ਤਪ ਕੀਤਾ, ਪੁੰਨ ਦਾਨ ਦਿਨ ਕਰਤ ਬਿਤਾਏ ਤਹੀਂ ਪ੍ਰਕਾਸ਼ ਹਮਾਰਾ ਭਇਓ। ਜਿਹੜਾ ਤਹੀਂ ਪ੍ਰਕਾਸ਼ ਹੈ ਨਾ ਸ਼ਬਦ, ਇਹ ਹੈ ਅਲਾਹਾਬਾਦ, ਇਹਦਾ ਅਰਥ ਹੈ ਅਲਾਹਾਬਾਦ, ਤਹੀਂ ਪ੍ਰਕਾਸ਼। ਪਟਨਾ ਸ਼ਹਿਰ ਵਿਖੇ ਭਵਲ, ਇੱਥੇ ਸਮਝੀਏ ਇੱਕ ਗੱਲ, ਉਹ ਚੱਕਰ ਤਾਂ ਹੋ ਰਿਹਾ, ਗੁਰੂਆਂ ਨੇ ਵੀ ਬਹੁਤ ਲਾਏ ਤਾਰਨ ਵਾਸਤੇ ਪਰ ਪਰਿਵਾਰ ਨੂੰ ਲੈ ਕੇ ਤਾਂ ਕੋਈ ਨੀ ਸੀ ਤੁਰਿਆ। ਨੌਵੇਂ ਪਾਤਸ਼ਾਹ ਜਦੋਂ ਤੁਰੇ ਗੁਰੂ ਨਾਨਕ ਦਾ ਵਚਨ ਪੂਰਾ ਕਰਨ ਵਾਸਤੇ ਮਾਤਾਵਾਂ ਨੂੰ ਪਟਨੇ ਸਾਹਿਬ ਤੱਕ ਨਾਲ ਲੈ ਕੇ ਗਏ, ਉਹ ਤੋਂ ਗਾਹਾਂ ਨੀ ਲੈ ਕੇ ਗਏ, ਉਹਨਾਂ ਨੂੰ ਉੱਥੇ ਛੱਡ ਦਿੱਤਾ। ਆਪ ਸਿੱਖ ਸੰਗਤਾਂ ਨੂੰ ਲੈ ਕੇ ਢਾਕੇ ਬੰਗਾਲੇ ਅਸਾਮ, ਉਹ ਜੋਧਪੁਰ ਜੈਪੁਰ ਦੇ ਰਾਜਿਆਂ ਦੀ ਸੁਲਾਹ ਕਰਾਉਣ ਵਾਸਤੇ ਰਾਜਾ ਬਿਸ਼ਨ ਸਿੰਘ ਆਦਿਕ ਦੀ ਬ੍ਰਹਮਪੁੱਤਰ ਨਦੀ ਦੇ ਕੰਢੇ ਤੇ ਆਸਣ ਲਾਏ ਮਹਾਰਾਜ ਨੇ। ਊਚ ਦਮ ਦਮੇ ਗੁਰੂ ਬਰਾਜੇ, ਢਾਲਾਂ ਨਾਲ ਮਿੱਟੀ ਪਵਾ ਕੇ ਉੱਚਾ ਦਮਦਮਾ ਬਣਾਇਆ ਮਹਾਰਾਜ ਨੇ, ਜਿੱਥੇ ਸੁਲਾਹ ਕਰਾਈ, ਦੋਹਾਂ ਰਾਜਿਆਂ ਦੀ ਜੰਗ ਤੋਂ ਬਚਾਇਆ, ਪਰ ਪਰਿਵਾਰ ਨੂੰ ਛੱਡ ਕੇ ਗਏ ਸਾਲ ਸਰਾਏ ਜੌਹਰੀ ਦੀ ਕੋਠੀ ਵਿੱਚ। ਉਹ ਦਿਨ ਹੈ ਕੱਲ ਨੂੰ ਪੋਸ ਦੀ ਸੱਤਵੀਂ 23, ਜਿਹੜਾ ਕੱਲ ਨੂੰ ਮਨਾ ਰਹੇ ਹੋ ਤੁਸੀਂ, ਇਹ ਕਿਹੜੀ ਜਗ੍ਹਾ ਸੀ ਜਿੱਥੇ ਬਾਬੇ ਨਾਨਕ ਨੇ ਚਰਨ ਪਾਏ ਪਹਿਲਾਂ, ਉਹਦੇ ਪ੍ਰੇਮ ਉਹਦੀ ਖਿੱਚ ਸਾਲ ਸਰਾਏ ਜੌਹਰੀ ਦੀ। ਬਚਨ ਕਰਤਾ ਮੈਂ ਇੱਥੇ ਆਊਂਗਾ ਪਰ ਆਵਾਂਗਾ ਦਸਵੇਂ ਜਾਮੇ ਵਿੱਚ। ਅੱਜ ਉਹ ਸਾਲ ਸਰਾਏ ਦੀ ਕੋਠੀ ਹੈ ਜਿਹਨੂੰ ਤੁਸੀਂ ਤਖ਼ਤ ਪਟਨਾ ਸਾਹਿਬ ਕਹਿੰਦੇ, ਜਿੱਥੇ ਕੱਲ ਨੂੰ ਗੁਰਾਂ ਦਾ ਪ੍ਰਕਾਸ਼ ਹੈ। ਇਹ ਬਚਨ ਤੁਹਾਡੇ ਨਾਲ ਤਾਂ ਕੀਤੇ ਨੇ ਕਿਉਂਕਿ ਪਟਨਾ ਸਾਹਿਬ ਹੀ ਮੁੱਖ ਵਸਤੂ, ਮੁੱਖ ਪਦਾਰਥ ਖਾਲਸੇ ਵਾਸਤੇ, ਜਿਹਨੂੰ ਇੰਨੇ ਵਰ ਦਿੱਤੇ ਨਾ ਬਈ, ਕਿਤੇ ਲਾਈਨਾਂ ਪੜ੍ਹ ਲਓ ਨਾ ਸੰਤੋਖ ਸਿੰਘ ਦੀਆਂ ਸੂਰਜ ਪ੍ਰਕਾਸ਼ ਵਿੱਚ ਲਿਖੀਆਂ ਹੋਈਆਂ। ਜਦੋਂ ਨੌਵੇਂ ਪਾਤਸ਼ਾਹ ਨੇ ਬਚਨ ਸੁਣੇ ਉਦੋਂ ਤਾਂ ਮਹਾਰਾਜ ਬ੍ਰਹਮਪੁੱਤਰ ਨਦੀ ਦੇ ਕੰਢੇ ਤੇ ਬੈਠੇ ਸੀ ਜਦੋਂ ਦਸਵੇਂ ਪਾਤਸ਼ਾਹ ਦਾ ਅਵਤਾਰ ਹੋਇਆ। ਜਦੋਂ ਸਿੱਖ ਲੈ ਕੇ ਖਬਰ ਗਏ ਪਟਨੇ ਨੂੰ, ਕਿਤੇ ਥੋੜੀਆਂ ਬਖਸ਼ਾਂ ਕੀਤੀਆਂ, ਲਾਈਨਾਂ ਦੀਆਂ ਲਾਈਨਾਂ ਵਰ ਦੇ ਦਿੱਤੇ ਪਟਨੇ ਦੀ ਧਰਤੀ ਨੂੰ। ਸੋ ਕੱਲ ਨੂੰ ਉਹ ਦਿਨ ਹੈ ਗੁਰਸਿੱਖ ਪਿਆਰਿਓ, ਅੱਜ ਤੁਸੀਂ ਬਹੁਤ ਉੱਦਮ ਕਰਕੇ
ਸਤਿਗੁਰ ਪਾਤਸ਼ਾਹ ਦੀਆਂ ਖੁਸ਼ੀਆਂ ਵਿੱਚ ਨਗਰ ਕੀਰਤਨ ਕੀਤੇ ਨੇ। ਇਹ ਹੈ ਜਿਹੜੀ ਅੰਦਰ ਤਾਂ ਹਰ ਸਮੇਂ ਹੀ ਖੁਸ਼ੀ ਹੈ ਗੁਰੂ ਦੀ ਸਿੱਖ ਦੇ, ਉਹਨੂੰ ਬਾਹਰ ਪ੍ਰਗਟ ਕਰਨਾ। ਧੰਨ ਭਾਗੀ ਹੋ ਆਪ, ਨਾਲੇ ਨਗਰ ਕੀਰਤਨ ਦੇ ਵੀ ਦਰਸ਼ਨ ਮੇਲੇ ਸੇਵਾ ਕੀਤੀ, ਨਾਲੇ ਦੀਵਾਨ ਦਾ ਸਮਾਂ ਵੀ ਸੰਪੂਰਨ, ਖੁਦ ਗੁਰੂ ਨੇ ਵੀ ਕਿਰਪਾ ਕਰ ਦਿੱਤੀ, ਮੌਸਮ ਵੀ ਸਾਫ਼। ਹੁਣ ਜਿਹੜੇ ਬਾਕੀ ਦੇ ਦਿਨ ਨੇ, ਇੱਕ ਭਾਈ ਆਇਆ ਹੋਇਆ ਪਟਿਆਲੇ ਤੋਂ, ਬੇਚਾਰਾ ਆਪਣੇ ਟੈਚੀ ਜੇ ਚੱਕੀ ਫਿਰਦਾ, ਕਹਿੰਦਾ ਰਿਕਾਰਡਿੰਗ ਕਰਨੀ ਹੈ ਸਾਰੇ ਦੀਵਾਨਾਂ ਦੀ। ਸੋ ਅੱਜ ਸ਼ੁਰੂ ਹੋਇਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਅਵਤਾਰ ਦਾ ਵਿਚਾਰ, ਕਿਉਂਕਿ ਅਵਤਾਰ ਪੜ੍ਹਨੇ ਹੋਇਆ ਤੇ ਪੜ੍ਹਨੇ ਸਾਹਿਬ ਬਾਬਤ ਸਾਨੂੰ ਵੀ ਵਿਚਾਰ ਜ਼ਰੂਰ ਹੋਣੀ ਚਾਹੀਦੀ। ਕੱਲ੍ਹ ਨੂੰ ਗੁਰੂ ਮਹਾਰਾਜ ਦੀ ਕਿਰਪਾ, ਤੁਹਾਡੀ ਸੰਗਤ ਦੀ ਕਿਰਪਾ, ਤੇ ਕੱਲ੍ਹ ਨੂੰ ਗੁਰੂ ਮਹਾਰਾਜ ਜੀ ਦੇ ਪਹਿਲੇ ਜਨਮ ਦੀ ਕਥਾ, ਆਪਾਂ ਰਲ ਮਿਲ ਕੇ ਵਿਚਾਰਾਂਗੇ। ਸਮੇਂ ਸਿਰ ਆਉਣ ਦੀ ਕਿਰਪਾਲਤਾ ਕਰਿਓ। ਕੱਲ੍ਹ ਨੂੰ ਵੀ ਸਾਰੀ ਸੰਗਤ ਨੂੰ ਬੇਨਤੀ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ, ਜਿੰਨਾ ਵੱਧ ਤੋਂ ਵੱਧ ਪਾਠ ਹੋ ਸਕੇ, ਗੁਰੂ ਘਰਾਂ ਵਿੱਚ ਸੇਵਾ ਕਰੋ। ਕੋਈ ਛੋਟਾ ਦਿਨ ਨਹੀਂ ਹੈ ਕੱਲ੍ਹ ਨੂੰ। ਵਾ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼। ਬਹੁਤ ਮਹਾਨ ਖੁਸ਼ੀਆਂ ਦਾ ਦਿਨ ਪ੍ਰਾਪਤ ਹੋਏ, ਸਾਰੀ ਸੰਗਤ ਨੇ ਅੰਮ੍ਰਿਤ ਵੇਲੇ ਤੋਂ ਹੀ ਲੈ ਕੇ ਦਿਨ ਸੇਵਾ ਤੇ ਸਿਮਰਨ ਵਿੱਚ ਗੁਜ਼ਾਰਨ। ਗੁਰੂ ਘਰਾਂ ਵਿੱਚ ਸੇਵਾ ਕਰੋ, ਕਥਾ ਕੀਰਤਨ ਸਰਵਣ ਕਰੋ, ਤੇ ਉਹ ਜਿਹੜੀ ਆਦੀਆਂ ਵਿਆਧੀਆਂ ਉਹਨਾਂ ਤੋਂ ਬਚੋ ਪਾਈ, ਤੇ ਵੱਧ ਤੋਂ ਵੱਧ ਸੰਗਤ ਅੱਜ ਪੰਡਾਲ ਭਰਿਆ ਵਾ ਤੁਹਾਡਾ, ਅੰਮ੍ਰਿਤ ਛਕੋ, ਲਿਖਾਓ ਨੋ, ਚੜੋ ਬੇੜੇ। ਇੱਕ ਬੇਨਤੀ ਇਹ ਹੈ ਕਿ ਹੁਣ ਤੁਸੀਂ ਉੱਠਣਾ ਕੀਰਤਨ ਭੇਟ ਮਾਇਆ ਦੇਣ। ਕੱਲ ਸਕੱਤਰ ਸਾਹਿਬ ਵੀ ਬੋਲੇ ਤੇ ਮੈਂ ਖੁਦ ਵੀ ਬੋਲ ਦਿੰਦਾ ਭਾਈ, ਮਾਇਆ ਦੇਣ ਵਾਲੀ ਸੰਗਤ ਵਾਸਤੇ ਬੇਨਤੀ ਸੁਣ ਲਓ, ਪਹਿਲਾਂ ਭਾਈ ਤੇ ਉੱਛੋਂ ਬਾਅਦ ਬੀਬੀਓ। ਤੁਸੀਂ ਜੇ ਨਾਰਾਜ਼ ਹੈ ਤਾਂ ਪਹਿਲਾਂ ਤੁਹਾਨੂੰ ਕਰ ਦਿੰਦੇ ਹਾਂ, ਨਾ ਕਿਤੇ ਗੁੱਸੇ ਨਾ ਹੋ ਜਾਓ, ਰੁਪਈਏ ਹੀ ਦੇਣ ਤੋਂ ਹਟ ਜਾਓ ਵੀ ਸਾਡਾ ਨੰਬਰ ਦੋ ਰੱਖਤਾ। ਉਹ ਤੁਹਾਨੂੰ ਤਾਂ ਬੇਨਤੀ ਕੀਤੀ ਹੈ, ਜਦੋਂ ਤੁਸੀਂ ਇਕੱਠੇ ਆਉਂਦੇ ਨਾ, ਗੁਰੂ ਮਹਾਰਾਜ ਦਾ ਸਤਿਕਾਰ ਨਹੀਂ ਰਹਿੰਦਾ, ਇੱਧਰ ਪਿੱਠ ਹੋ ਜਾਂਦੀ। ਪਹਿਲਾਂ ਭਾਈ ਸਤਿਕਾਰ ਨਾਲ ਤੇ ਰੁਮਾਲਿਆਂ ਤੋਂ ਦੂਰ ਨੂੰ, ਮਾਇਆ ਦੇਣ ਲੱਗੇ ਰੁਮਾਲੇ ਦੇ ਉੱਪਰ ਪੈਰ ਨਹੀਂ ਲੱਗਣਾ ਚਾਹੀਦਾ ਕਿਸੇ ਦਾ। ਕੋਈ ਨੱਠ ਭੱਜ ਤਾਂ ਹੈ ਨਹੀਂ, ਆਰਾਮ ਦੇ ਨਾਲ ਮੁੱਖ ਵਿੱਚ ਵਾਹਿਗੁਰੂ ਦਾ ਨਾਮ ਜਪੋ, ਦਸਾਂ ਪਾਤਸ਼ਾਹ ਦਾ ਸਤੋਤਰ ਜਪੋ ਤੇ ਵਾਰੀ ਵਾਰੀ ਭਾਈ। ਦੂਜੀ ਗੱਲ ਵੀ ਮੱਥਾ ਨਹੀਂ ਟੇਕਣਾ ਮਾਇਆ ਦੇਣ ਲੱਗੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਭੇਟਾ ਕੀਰਤਨ ਦੀ ਤਖਤਾਂ ਤੇ ਵੀ ਦਿੱਤੀ ਜਾਂਦੀ ਹੈ, ਪਰ ਮੱਥਾ ਟੇਕਣਾ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਟੇਕਣਾ। ਕੀਰਤਨ ਭੇਟ ਸਤਿਕਾਰ ਨਾਲ ਦਓ, ਪਰ ਨਮਸਕਾਰ ਨਹੀਂ ਕਰਨੀ ਬਾਜੇ ਦੇ ਅੱਗੇ। ਨਮਸਕਾਰ ਗੁਰਦੇਵ ਕੋ, ਦੂਜੇ ਨੂੰ ਤਾਂ ਇੱਥੇ ਹੈ ਹੀ ਨਹੀਂ ਬਈ, ਕਿਹੜਾ ਗੁਰਦੇਵ ਨੂੰ? ਗੁਰਦੇਵ ਤਾਂ ਇੱਥੇ 3500 ਬਣਿਆ ਬੈਠਾ ਹੈ। ਗੁਰਦੇਵ ਦੀ ਵੀ ਨਿਸ਼ਾਨੀ ਦੱਸ ਦਿੱਤੀ, ਸੱਚ ਨਾਮ ਜਿਨ ਮੰਤਰ ਦਿਰੜਾਇਆ, ਉਸ ਗੁਰਦੇਵ ਨੂੰ ਨਮਸਕਾਰ ਹੈ ਸਾਡੀ, ਜਿਹਨੇ ਸੱਚ ਦਾ ਹੋਕਾ ਦਿੱਤਾ, ਜਿਹਨੇ ਸੱਚ ਦਾ ਜਾਪ ਜਪਾਇਆ। ਆਹ ਹੁਣ ਸਾਰੀ ਸੰਗਤ ਗੁਰ ਸਤੋਤਰ ਵਿੱਚ ਬੋਲ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਦੇਵ ਸਾਹਿਬ, ਧੰਨ ਹੈ ਸਾਹਿਬ।
ਗੋਬਿੰਦ ਸਾਹਿਬ ਧੰਨ ਮੇਰੀ ਮਾਂ ਸਤਿਗੁਰੂ ਮੈਂ ਪਾ